सारी संगत करो वाहेगुरु जी का खालसा वाहेगुरु जी की फतेह। जिन्हों मेरी पंजाबी की कोई गल ना समझ आए इदा हाथ खड़ा कर, मेरे अंग्रेजी को समझाने वाले मेरे नाल है। जिन्हों अंग्रेजी च भी ना समझ आएगी ना और फिर जिहड़ी भाषा च समझ आएगी असीं समझावांगे। फिर और जिस तरह ना पुलिस वाले ने इंडिया च पुलिस वाले ने लंगर लाया, सुनो जी आप अपने सब्जेक्ट को बाद च स्टार्ट कर। पुलिस वाले ने लंगर लाया तो हर एक नूं कहण लंगर छक के जाओ, लंगर छक के जाओ। एक आदमी बेचारा बड़ा भला मानस जिहा शरीफ जिहा आ गया, कहिंदे जी मैं नहीं खाणा, मैं घरों खा के आया। कट के ना डंडा स्टिकर स्टिक कट के कहते खाना के जा सन सन खवाना होगा। अच्छा हूँ आप अपने सब्जेक्ट वाल आईए। साडा अज का सब्जेक्ट है कि सुचारा हो गया कि वह कूड़ा टुटा पार। असी जरा साड़ी लाइफ जी ट्रुथफुल किस तरह हो सकती है, तो जी फिल्थ ऑफ फालश हो गया फिल्थ ऑफ इलूशन वो असी उन्हों टर्न ऑफ किस तरह कर सकते, उन्हों दूर किवें कर सकते, इस बारे असी बोलना। तो मैं जिस तरह किया, हाँ एक मैं तुहानू मैं याद आ गया सारी दुनिया की, मैं एक क्वेश्चन तुहाडे कोल पुछण लगा, सारी दुनिया की एक कॉमन भाषा सारी दुनिया की कि आप जी उस बारे जानते हो, और वही भाषा रब की भी है। क्या बात है, प्रेम प्रेम जिहड़ा ना, जे तुसी प्रेम नाल कंसंट्रेट करके प्रेम नाल कुछ भी सुनो तुहाडी जिहड़ा ना बॉडी नूं तुहाडी अपनी कॉन्शियसनेस नूं चाहे वह समझ ना आवे लेकिन जिहड़ी तुहाडी सोल है वह उन्हों अडॉप्ट कर लेगी, उन्हों समझ लेगी। मैं तुहानूं एक एग्जाम्पल दसदा, मैं उस एग्जाम्पल का आई विटनेस। मैं छेवीं क्लास में पढ़ता सी, मैं तो मेरे पिता जी असी यूपी गए इंडिया च, उत्थे किसी परिवार के घर सहज पाठ रखिया सी। परिवार का जिहड़ा वड्डा पुत्र सी उन्हां दा वह टीचर सी, गुरमत बारे भी उन्हें बहुत पता सी। जिहड़ा छोटा सी वह भी काफ़ी पढ़िया लिखिया सी, जिहड़ा मिडल वाला सी वो लाइक अनपढ़ बंदा। और असी जदों सहज पाठ उन्हां दे घर रखिया, पिता जी ने एक कंडीशन रखी सी कि असी सहज पाठ तां करांगे जे तुसी परिवार वाले बह के सुनोगे। उन्होंने कहा ठीक है, सारा परिवार तो बैठ नहीं सी सकदा, फार्मर सीगे। फिर पिता जी ने इन्ना क एग्री किया कि तुहाडे परिवार का एटलीस्ट एक जी जरूर बैठा होना चाहिए तो असं पाठ करांगे, नहीं तो नहीं। उन्होंने जो मिडल वाला सी ना ब्रदर, वो तीन ब्रदर सी, जो मिडल वाला सी वो बैठिया कुदरती सारा दिन उस दी वारी आई। जब शाम नूं असी रोज़ सवेरे शाम कीर्तन भी करते, शाम जो सोदर का पाठ करके आरती कीर्तन करके महाराज का सुखासन करके भोग पा के असी बाहर निकले, तो जो मिडल वाला सी उहदा नाम सी जीत सिंह। जीत सिंह पिता जी नूं कहिंदा कि ज्ञानी जी तुसी बाणी पढ़ते हो मैनूं समझ नहीं आती। पिता जी कहिंदे कोई नहीं, मैं असी कल नूं होर स्लो स्पीड च पढ़ांगे। स्लो स्पीड पढ़िया, कहिंदे जी मैनूं समझ नहीं आती। होर स्लो स्पीड, कहिंदा जी मैनूं समझ नहीं आती। पिता जी कहिंदे तैनूं जिहड़ियां असी गल्लां करदे हां समझ आ जांदियां,
ਕਹਿੰਦਾ ਹਾਂਜੀ ਆ ਜਾਂਦੀ ਆ। ਪਰ ਕਹਿੰਦੇ ਬਾਣੀ ਨਹੀਂ ਸਮਝ ਆਉਂਦੀ ਮੈਨੂੰ, ਤੁਸੀਂ ਤੂੰ ਸਲੋਕ ਪੜ੍ਹ ਰਿਹਾ ਮੈਨੂੰ ਬਾਣੀ ਸਮਝ ਨਹੀਂ ਆਉਂਦੀ। ਪਿਤਾ ਜੀ ਨੇ ਕਿਹਾ ਜੀਤ ਸਿੰਘ ਤੂੰ ਜਦੋਂ ਮਹਾਰਾਜ ਦੀ ਹਜ਼ੂਰੀ ਜਾ ਕੇ ਬੈਠਦਾ ਨਾ, ਬਸ ਆਪਣਾ ਮੂੰਹ ਥੋੜਾ ਥੋੜਾ ਹਿਲਾ ਕੇ ਆਪਣੇ ਮਨ ਵਿੱਚ ਵਾਹਿਗੁਰੂ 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 ਇਹ ਕਰੀ ਜਾਇਆ ਕਰ। ਮੈਂ ਇਸ ਕਰਕੇ ਨਹੀਂ ਕਿਹਾ ਕਿ ਮੇਰੇ ਡੈਡੀ ਨੇ ਕਿਹਾ ਸੀ, ਨਹੀਂ। ਕਈ ਵਾਰੀ ਗੁਰਮੁਖਾਂ ਨੂੰ ਮਹਾਰਾਜ ਗੁਰਮੁਖਾਂ ਦੇ ਵਿੱਚ ਦੀ ਮਹਾਰਾਜ ਬੋਲਦੇ ਨੇ। ਤੀਸਰੇ ਦਿਨ ਉਸ ਜੀਤ ਸਿੰਘ ਨੇ ਆਪ ਕਿਹਾ ਕਿ ਗਿਆਨੀ ਜੀ ਹੁਣ ਮੈਨੂੰ ਬਾਣੀ ਦੀ ਸਮਝ ਆਉਣੀ ਸ਼ੁਰੂ ਹੋ ਗਈ, ਮੈਨੂੰ ਬਾਣੀ ਦਾ ਪਤਾ ਲੱਗਣਾ ਸ਼ੁਰੂ ਹੋ ਗਿਆ। ਨਾਮ ਇੱਕ ਐਸੀ ਚੀਜ਼ ਹੈ ਜਿਹੜੀ ਜਿਹੜਾ ਸਾਨੂੰ ਸਾਰਾ ਕੁਝ ਸਮਝਾ ਦਿੰਦੀ ਹੈ। ਇਸ ਕਰਕੇ ਤੁਸੀਂ ਬਿਲਕੁਲ ਇਕਾਗਰ ਚਿੱਤ ਹੋ ਕੇ ਕੰਸਨਟ੍ਰੇਟ ਆਪਣੇ ਆਪ 'ਤੇ ਕਰਕੇ ਤੁਸੀਂ ਐਨ ਪ੍ਰੇਮ ਨਾਲ ਬੈਠਣਾ। ਬਾਕੀ ਆ ਸਾਨੂੰ ਟੈਕਨੋਲੋਜੀ ਨੇ ਆ ਤੁਹਾਡੇ ਸਾਹਮਣੇ ਸਾਰਾ ਕੁਛ ਆਈ ਜਾਣਾ, ਜਿਹੜਾ ਮੈਂ ਨਹੀਂ ਬੋਲਣਾ ਤੁਸੀਂ ਆਪੇ ਆਪਣੇ ਹਿਰਦੇ 'ਚ ਬੋਲ ਲੈਣਾ, ਅਤੇ ਜਿਹੜਾ ਮੈਂ ਬੋਲਾਂਗਾ ਉਹ ਤੁਸੀਂ ਸੁਣ ਲੈਣਾ। ਬਾਕੀ ਮੈਂ ਕੱਲ੍ਹ ਦੀ ਵੀ ਬੇਨਤੀ ਕੀਤੀ ਸੀ, ਅੱਜ ਵੀ ਬੇਨਤੀ ਕੀਤੀ, ਜੋ ਕੁਛ ਹੈ ਗੁਰਬਾਣੀ ਦੇ ਬੇਸ 'ਤੇ ਬੋਲਣਾ। ਜੇ ਅਸੀਂ ਕੋਈ ਇਤਿਹਾਸ ਦੀ ਗੱਲ ਕਰਨੀ ਉਹ ਵੀ ਗੁਰਬਾਣੀ ਦੇ ਬੇਸ 'ਤੇ, ਇਸ ਤੋਂ ਇਲਾਵਾ ਇੱਧਰ ਉੱਧਰ ਦੀ ਕੋਈ ਗੱਲ ਨਹੀਂ। ਹਾਂ, ਜੇ ਕਿਤੇ ਥੋੜ੍ਹਾ ਬਹੁਤ ਮੈਂ ਜੋਕ ਵੀ ਸੁਣਾ ਦਿੱਤਾ ਅਤੇ ਉਹ ਵੀ ਗੁਰਬਾਣੀ ਨਾਲ ਰਿਲੇਟਡ ਹੀ ਸੁਣਾਵਾਂਗਾ। ਅੱਛਾ ਜੀ, ਸਾਡਾ ਜਿਹੜਾ ਅੱਜ ਦਾ ਸਬਜੈਕਟ ਹੈ ਉਹ ਹੈ ਕਿਵ ਸਚਿਆਰਾ ਹੋਈ ਹੈ, ਕਿਵ ਕੂੜਾ ਟੁੱਟੈ ਪਾ। ਗੁਰੂ ਸਾਹਿਬ ਦੀ ਬਾਣੀ ਦੀ ਇੱਕ ਵਿਸ਼ੇਸ਼ਤਾ ਹੈ, ਇੱਕ ਸਪੈਸ਼ਲਿਟੀ ਹੈ ਬਾਣੀ ਵਿੱਚ, ਕਿ ਜੇ ਬਾਣੀ ਵਿੱਚ ਕੋਈ ਕੁਐਸਚਨ ਆਇਆ ਤਾਂ ਬਾਣੀ ਵਿੱਚ ਹੀ ਉਹਦਾ ਆਂਸਰ ਹੈ। ਇਹ ਨਹੀਂ ਹੈ ਕਿ ਕੁਐਸਚਨ ਬਾਣੀ ਵਿੱਚ ਹੋਵੇ ਅਤੇ ਆਂਸਰ ਸਾਨੂੰ ਕਿਤੇ ਉਹ ਬਾਹਰੋਂ ਲੱਭਣਾ ਪਏ। ਗੁਰੂ ਸਾਹਿਬ ਨੇ ਜੀ ਨੇ ਜਿਹੜਾ ਇਹ ਕੁਐਸਚਨ ਕੀਤਾ ਕਿ ਉਹ ਸਚਿਆਰਾ ਹੋਈ ਹੈ ਕਿ ਉਹ ਕੂੜਾ ਟੁੱਟਾ ਪਾਲ, ਇਹਦਾ ਆਂਸਰ ਮਹਾਰਾਜ ਨੇ ਨਾਲ ਦੀ ਨੈਕਸਟ ਤੁਕ ਵਿੱਚ ਲਿਖਿਆ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਣ ਮੇਰੀ ਇਹ ਕੋਸ਼ਿਸ਼ ਹੋਏਗੀ ਕਿ ਜਿਹੜਾ ਅਸੀਂ ਰੋਜ਼ ਨਿਤਨੇਮ ਕਰਦੇ ਹਾਂ, ਜੇ ਮੈਂ ਕੱਲ੍ਹ ਰਾਤ ਦੇ ਕੀਰਤਨ ਵਿੱਚ ਆਪ ਜੀ ਨੂੰ ਬੇਨਤੀ ਕੀਤੀ, ਜਿਹੜਾ ਅਸੀਂ ਰੋਜ਼ ਨਿਤਨੇਮ ਕਰਦੇ ਹਾਂ ਉਹਦੇ ਵਿੱਚੋਂ ਅਸੀਂ ਪੰਕਤੀਆਂ ਲਈਏ, ਉਹਦੇ ਵਿੱਚੋਂ ਸਾਨੂੰ ਪਤਾ ਲੱਗੇ ਗੁਰੂ ਸਾਹਿਬ ਨੇ ਕੂੜ ਦੀ ਪਾਲ ਤੋੜਨ ਵਾਸਤੇ ਸਾਨੂੰ ਕੀ ਸੁਜੈਸ਼ਨਸ ਦਿੱਤੇ ਨੇ, ਮਤਲਬ ਗੁਰਬਾਣੀ ਦੇ ਕੀ ਵਿਚਾਰ ਦਿੱਤੇ। ਹੁਣ ਦੇਖੋ, ਹੁਕਮ ਦੀ ਗੱਲ ਆਈ, ਮਹਾਰਾਜ ਕਹਿੰਦੇ ਹੁਕਮ ਵਿੱਚ ਚੱਲਣਾ, ਤੇ ਨਾਲ ਦੀ ਪੌੜੀ ਵਿੱਚ ਗੁਰੂ ਸਾਹਿਬ ਨੇ ਹੁਕਮ ਸ਼ੁਰੂ ਕਰ ਦਿੱਤਾ, ਹੁਕਮ ਬਾਰੇ ਡਿਸਕ੍ਰਾਈਬ ਕਰਨਾ ਸ਼ੁਰੂ ਕਰਤਾ ਗੁਰੂ ਸਾਹਿਬ ਨੇ। ਮਹਾਰਾਜ ਕਹਿੰਦੇ ਹੁਕਮ ਹੀ ਹੋਣ ਆਕਾਰ, ਹੁਕਮ ਨਾ ਕਹਿਆ ਜਾਈ ਆਕਾਰ। ਸਾਡੀਆਂ ਬੋਡੀਸ ਜਾਂ ਜਿੰਨੀ ਵੀ ਕ੍ਰੀਏਸ਼ਨ ਹੈ ਪਰਮੇਸ਼ਰ ਦੀ, ਚਾਹੇ ਉਹ ਟ੍ਰੀਸ ਨੇ, ਚਾਹੇ ਸਾਡੀਆਂ ਬੋਡੀਸ ਨੇ, ਚਾਹੇ ਐਨੀਮਲਸ ਨੇ, ਚਾਹੇ ਬਰਡਸ ਨੇ, ਕੁਛ ਵੀ ਹੈ, ਸਾਰਾ ਕੁਝ ਆਕਾਰ ਹੈ। ਇਹ ਸਾਰਾ ਕੁਝ ਉਹਦੀ ਕਮਾਂਡ ਹੇਠ, ਇੱਕ ਹੈ ਨਾ ਆਰਡਰ, ਹੁਕਮ ਹੁੰਦਾ ਇੱਕ ਆਰਡਰ, ਆਰਡਰ ਤਾਂ ਉਹਨੇ ਇੱਕੋ ਵਾਰੀ ਕਰ ਦਿੱਤਾ, ਕੀਤਾ ਪਸਾਓ ਇੱਕੋ ਕਵਾਓ। ਜਿਹੜਾ ਇੱਥੇ ਹੁਕਮ ਹੈ ਨਾ ਮਹਾਰਾਜ ਦਾ ਕਹਿਣ ਦਾ, ਇਹਦਾ ਮਤਲਬ ਕਮਾਂਡ, ਵਾਹਿਗੁਰੂ ਦੀ ਕਮਾਂਡ ਵਿੱਚ ਸਾਡੀਆਂ ਬੋਡੀਸ ਬਣਦੀਆਂ ਨੇ। ਕੋਈ ਛੋਟਾ ਹੈ, ਕੋਈ ਲੰਮਾ ਹੈ, ਕੋਈ ਮੋਟਾ ਹੈ, ਕੋਈ ਪਤਲਾ ਹੈ, ਉਹਦੀ ਕਮਾਂਡ ਵਿੱਚ ਸਾਰਾ ਕੁਛ। ਹੁਣ ਦੇਖਿਆ ਨਾ ਤੁਸੀਂ ਆਪ ਹੀ ਕਈਆਂ ਨੂੰ ਦੇਖਿਆ ਹੋਣਾ, ਤੁਹਾਡੇ ਫਰੈਂਡਸ ਕਈ ਉਹ ਸਾਰੀ ਉਮਰ ਉਹ ਦਵਾਈਆਂ ਖਾਂਦੇ ਰਹਿੰਦੇ ਆ, ਮੈਂ ਜੀ ਸਲਿਮ ਹੋਣਾ ਜੀ, ਐਕਸਰਸਾਈਜ਼ ਮੈਂ ਜੀ ਸਲਿਮ ਹੋਣਾ ਜੀ, ਕਿਸੇ ਨੂੰ ਹੁੰਦਾ ਮੈਂ ਮੋਟਾ ਹੋਣਾ, ਕਿਸੇ ਨੂੰ ਕੁਛ ਵੀ ਹੈ, ਲੇਕਿਨ ਨਹੀਂ, ਇਹ ਤਾਂ ਸਾਡੀ ਇੱਕ ਕੋਸ਼ਿਸ਼ ਹੈ, ਲੇਕਿਨ ਜੋ ਹੁੰਦਾ ਹੈ ਉਹਦੇ ਹੁਕਮ 'ਚ ਹੁੰਦਾ ਹੈ। ਹੁਕਮ ਹੀ ਹੋਣ ਆਕਾਰ, ਹੁਕਮ ਨਾ ਕਹਿਆ ਜਾਈ, ਜਿਹੜਾ ਉਹਦੀ ਕਮਾਂਡ ਵਿੱਚ ਬਣਿਆ ਹੋਇਆ, ਜਿਹਦੀ ਕ੍ਰੀਏਸ਼ਨ ਵਾਹਿਗੁਰੂ ਨੇ ਕੀਤੀ ਹੈ ਨਾ,
ਉਹਦੀ ਕਮਾਂਡ ਦੇ ਅੰਡਰ ਚੱਲਣ ਵਾਲਾ ਉਹਦੇ ਹੁਕਮ ਨੂੰ ਉਹਦੀ ਕਮਾਂਡ ਨੂੰ ਡਿਸਕ੍ਰਾਈਬ ਨਹੀਂ ਕਰ ਸਕਦਾ, ਦੱਸ ਨਹੀਂ ਸਕਦਾ। ਫਿਰ ਮਹਾਰਾਜ ਕਹਿੰਦੇ ਹੁਕਮੀ ਹੋਵਨ ਜੀ, ਸਾਡੀ ਜਿਹੜੀ ਸੋਲ ਸਾਡੀਆਂ ਆਤਮਾ ਉਹਦੇ ਹੁਕਮ ਨਾਲ ਸਾਜੀਆਂ ਗਈਆਂ। ਹੁਕਮ ਮਿਲਾ ਵਡਿਆਈ, ਸਾਨੂੰ ਜੇ ਕੋਈ ਗ੍ਰੇਟਨੈਸ ਮਿਲਦੀ ਹੈ ਨਾ ਜਾਂ ਸਾਨੂੰ ਕੋਈ ਕਿਤੇ ਸਾਡੀ ਪ੍ਰੇਜ਼ ਹੁੰਦੀ ਹੈ ਉਹਦੇ ਹੁਕਮ ਨਾਲ ਹੁੰਦੀ ਹੈ। ਫਿਰ ਮਹਾਰਾਜ ਕਹਿੰਦੇ ਹੁਕਮ ਹੀ ਉੱਤਮ ਨੀਚ। ਹੁਣ ਇੱਥੇ ਸਮਝਣ ਵਾਲੀ ਗੱਲ ਹੈ, ਜਿਹੜਾ ਉਹਦੀ ਕਮਾਂਡ ਨੂੰ ਐਕਸੈਪਟ ਕਰ ਲੈਂਦਾ, ਜਿਹੜਾ ਉਹਦੀ ਕਮਾਂਡ ਨੂੰ ਐਕਸੈਪਟ ਕਰ ਲੈਂਦਾ ਉਹਦਾ ਜੀਵਨ ਉੱਚਾ ਹੋ ਜਾਂਦਾ, ਉਹ ਗ੍ਰੇਟ ਹੋ ਜਾਂਦਾ। ਹੁਕਮ ਹੀ ਉੱਤਮ ਨੀਚ, ਜਿਹੜਾ ਉਹਦੀ ਕਮਾਂਡ ਤੋਂ ਬੇਮੁੱਖ ਹੋ ਜਾਂਦਾ, ਜਿਹੜਾ ਪਰਮੇਸ਼ਰ ਤੋਂ ਬੇਮੁੱਖ ਹੋ ਜਾਂਦਾ ਨੀਵਾਂ। ਹੁਕਮ ਲਿਖ ਦੁੱਖ ਸੁੱਖ ਪਾਈਏ, ਨਾਲ ਨਾਲ ਹੁਣ ਤਾਂ ਆ ਗਿਆ, ਹੁਣ ਇੱਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈਏ। ਕਈਆਂ ਦੇ ਪਾਪ ਮਹਾਰਾਜ ਬਖਸ਼ ਦਿੰਦੇ ਨੇ, ਉਹਨਾਂ ਨੂੰ ਪਰਮੇਸ਼ਰ ਦੀ ਕਿਰਪਾ ਮਿਲ ਜਾਂਦੀ ਹੈ। ਅਤੇ ਇੱਕ ਐਸੇ ਨੇ ਜਿਹੜੇ ਬਿਨਾਂ ਮਤਲਬ ਤੋਂ ਹੀ ਉਹਨਾਂ ਨੂੰ ਜੂਨਾਂ ਵਿੱਚ ਪਾਉਣਾ ਪੈਂਦਾ, ਕਿਉਂਕਿ ਉਹਨਾਂ ਨੇ ਕੋਈ ਐਸਾ ਕਰਮ ਨਹੀਂ ਕੀਤਾ ਹੁੰਦਾ ਜਿਹਦੇ ਕਰਕੇ ਉਹਨਾਂ ਨੂੰ ਬਖਸ਼ਿਸ਼ ਮਿਲੇ। ਹੁਣ ਦੇਖੋ ਅੱਗੇ ਮਹਾਰਾਜ ਕਹਿੰਦੇ ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਬਹੁਤ ਹੀ ਹੈਰਾਨ ਕਰਨ ਵਾਲੀ ਗੱਲ ਹੈ, ਇੱਥੇ ਕਈਆਂ 'ਚ ਸਸਪੈਂਸ ਆ ਜਾਂਦਾ ਵੀ ਜੇ ਉਹਦੀ ਕਮਾਂਡ 'ਚ ਹੀ ਸਾਰਾ ਕੁਛ ਹੋ ਰਿਹਾ, ਉਹਦੀ ਕਮਾਂਡ ਤੋਂ ਬਾਹਰ ਕੁਛ ਨਹੀਂ ਹੈ, ਤਾਂ ਫਿਰ ਉੱਚਾ ਨੀਵਾਂ ਇੱਕ ਬਰਾਬਰ ਸਾਨੂੰ ਫਿਰ ਕਿਉਂ ਕਿਹਾ ਜਾਂਦਾ ਵੀ ਉਹਦੀ ਕਮਾਂਡ ਵਿੱਚ ਆ? ਇਸ ਗੱਲ ਨੂੰ ਸਾਨੂੰ ਤਾਂ ਸਮਝ ਆਏਗੀ ਜਦੋਂ ਅੱਗੇ ਹੋਰ ਅਸੀਂ ਬਾਣੀ 'ਤੇ ਵਿਚਾਰ ਕਰਾਂਗੇ। ਮਹਾਰਾਜ ਕਹਿੰਦੇ ਨਾਨਕ ਹੁਕਮ ਹੈ ਜੇ ਬੁੱਝੈ ਤਾਂ ਹਮੈਂ ਕਹੈ ਨਾ। ਹੁਣ ਦੇਖੋ ਜੀ, ਸਾਡੇ ਅੰਦਰ ਜਿਹੜਾ ਫਾਲਸਹੁੱਡ ਦਾ ਜਿਹੜਾ ਅਸੀਂ ਪੜਦਾ ਲਈ ਫਿਰਦੇ ਹਾਂ, ਜਿਹੜਾ ਸਾਡੇ ਅੰਦਰ ਇਲੂਸ਼ਨ ਹੈ, ਹਮੈਂ ਉਹਦਾ ਇੱਕ ਪਾਰਟ ਹੈ, ਮਾਇਆ ਉਹਦਾ ਇੱਕ ਪਾਰਟ ਹੈ, ਉਹਦੀਆਂ ਲੇਅਰਸ ਨੇ ਜਿਹੜੀਆਂ ਮੈਨੂੰ ਗੁਰਮੁਖਾਂ ਨੇ ਹੁਕਮ ਕੀਤਾ ਸੀ, ਇੱਕ ਭਰਮ ਹੈ, ਮਾਇਆ ਹੈ, ਕਰਮ ਹੈ, ਉਹਦੀਆਂ ਲੇਅਰਸ ਨੇ, ਉਹਦੀਆਂ ਲੇਅਰਸ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਡਿਸਟਰੋਏ ਕਰ ਸਕਦੇ ਹਾਂ, ਕਿਸ ਤਰ੍ਹਾਂ ਟੀਅਰ ਆਫ ਕਰ ਸਕਦੇ ਉਹਨੂੰ, ਉਹਦਾ ਇੱਕੋ ਇੱਕ ਤਰੀਕਾ ਹੈ, ਵਾਹਿਗੁਰੂ ਦੇ ਹੁਕਮ ਨੂੰ ਬੁੱਝ ਲੈਣਾ। ਇਹ ਬੁੱਝ ਲੈਣਾ ਕਿ ਸਾਰਾ ਕੁਝ ਉਸ ਦੇ ਵੱਸ ਵਿੱਚ ਹੈ, ਮੇਰੇ ਹਰ ਜੀਓ ਸਭ ਕੋ ਤੇਰਾ ਵੱਸ। ਜਦੋਂ ਇੰਨੀ ਗੱਲ ਕਿਸੇ ਨੂੰ ਸਮਝ ਆ ਜਾਂਦੀ ਹੈ ਫਿਰ ਉਹਦੀ ਈਗੋ ਖਤਮ ਹੋ ਜਾਂਦੀ। ਜਦੋਂ ਈਗੋ ਖਤਮ ਹੋ ਜਾਏ, ਜਿੱਥੇ ਈਗੋ ਖਤਮ ਹੋ ਗਈ ਉੱਥੇ ਕੀ ਹੋਇਆ? ਉਹ ਬੰਦਾ ਸਚਿਆਰ ਹੋ ਗਿਆ, ਉਹ ਟਰੁੱਥਫੁੱਲ ਹੋ ਗਿਆ। ਹੁਣ ਦੇਖੋ ਜਪਜੀ ਸਾਹਿਬ ਦੀ ਪਹਿਲੀ ਪੌੜੀ, ਜਦੋਂ ਤੁਸੀਂ ਰੋਜ਼ ਨਿਤਨੇਮ ਕਰਨਾ ਨਾ, ਇਹ ਚੇਤੇ ਕਰ। ਹੁਣ ਇਸ ਤੋਂ ਜਪਜੀ ਸਾਹਿਬ ਵਿੱਚ ਦੋ ਵਾਰੀ ਸਚਿਆਰ ਲਫ਼ਜ਼ ਹੈ, ਸਚਿਆਰ ਵਰਡ ਦੋ ਵਾਰੀ ਆਇਆ ਜਪਜੀ ਸਾਹਿਬ 'ਚ। ਇੱਕ ਵਾਰੀ ਇੱਥੇ ਕਿ ਸਚਿਆਰਾ ਹੋਈਏ, ਇੱਥੇ ਰਾਰੇ ਨੂੰ ਕੰਨਾ ਲਾਇਆ ਮਾਰੇ ਨੇ, ਅਤੇ ਦੂਜੀ ਜਗ੍ਹਾ 'ਤੇ ਰਾਰੇ ਨੂੰ ਔਂਕਣ ਲਾਇਆ, ਸਚਿਆਰ। ਹੁਣ ਦੇਖੋ ਜਪਜੀ ਸਾਹਿਬ ਵਿੱਚ ਇਹ ਮਾਰੇ ਨੇ ਹੁਕਮ ਦੀ ਗੱਲ ਕਰਕੇ ਅੱਗੇ ਸਾਡੇ ਵਾਸਤੇ ਹੁਕਮ ਵਰਤਾਇਆ, ਤੁਸੀਂ ਪੜ੍ਹਦੇ ਹੋ, ਸੁਣਿਆ ਸਤ ਸੰਤੋਖ ਗਿਆਨ, ਯਾਦ ਹੈ ਤੁਹਾਨੂੰ ਸਾਰੇ? ਜਿਹਨੇ ਜਿਹਨੇ ਨੂੰ ਯਾਦ, ਪੜ੍ਹੋ ਮੇਰੇ ਨਾਲ, ਸੁਣਿਆ ਸਤ ਸੰਤੋਖ ਗਿਆਨ, ਸੁਣਿਆ 68 ਕਾ ਇਸ਼ਨਾਨ, ਸੁਣਿਆ ਪੜ੍ਹ ਪੜ੍ਹ ਪਾਵੈ ਮਾਨ, ਸੁਣਿਆ ਲਾਗੈ ਸਹਿਜ ਧਿਆਨ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁਖ ਪਾਪ। ਇਹ ਨਾਮ ਸੁਣਨ ਦੀ ਗੱਲ, ਜਿਹੜੇ ਨਾਮ ਸੁਣਦੇ ਉਹਨਾਂ ਦੇ ਸਾਰੇ ਸਿੰਸ, ਉਹਨਾਂ ਦੇ ਸਾਰੀਆਂ ਪੇਨਸ, ਸਭ ਕੁਛ ਉਹਨਾਂ ਦਾ ਖਤਮ ਹੋ ਜਾਂਦਾ। ਹੁਣ ਜਿਹਨੂੰ ਕੋਈ ਪੇਨ ਹੀ ਨਾ ਹੋਏ, ਜਿਹਦੇ ਹਿਰਦੇ 'ਚ ਕੋਈ ਪਾਪ ਹੀ ਨਾ ਹੋਏ, ਉਹ ਕੀ ਹੋਇਆ? ਟਰੁੱਥਫੁੱਲ। ਕੀ ਹੋਇਆ? ਸਚਿਆਰ। ਇਸ ਤੋਂ ਅੱਗੇ ਮਹਾਰਾਜ ਕਹਿੰਦੇ ਮੰਨਣਾ ਹੈ, ਜਦੋਂ ਤੱਕ ਸਾਡੀ ਸੋਝੀ, ਸਾਡੀ ਸੁਰਤ, ਸਾਡੀ ਸਮਝ ਇਹ ਜਾਗਦੀ ਨਹੀਂ ਹੈ ਨਾ, ਉਦੋਂ ਤੱਕ ਅਸੀਂ ਕਿਸੇ ਚੀਜ਼ ਨੂੰ ਫੋਲੋ ਨਹੀਂ ਕਰ ਸਕਦੇ। ਹੁਣ ਦੇਖੋ ਕੋਈ ਬੰਦਾ
बेहोश पिया, असीं कहिंदे इहनूं सुरत नहीं। सुरत जिहड़ी है ओह मनुख दे जिउंदे होण दी निशानी है। गुरु साहब कहिंदे इह सुरत आ सकदी है जे तुसीं बचन मन लो, नाम नूं मन लो। मन्नै सुरत होवै मन बुद्ध। ਇਹ ਮੈਂ ਇਸ ਕਰਕੇ ਬੇਨਤੀ ਕਰ ਰਿਹਾ, ਤੁਸੀਂ ਰੋਜ਼ ਪਾਠ ਕਰਨਾ ਅਤੇ ਤੁਹਾਡੇ ਅੰਦਰ ਇਹ ਰੋਜ਼ ਗੱਲ ਆਉਣੀ ਚਾਹੀਦੀ ਹੈ ਕਿ ਐਵੇਂ ਅਸੀਂ ਸਚਾਰ ਹੋ ਸਕਦੇ। ਮੰਨੈ ਸੁਰਤ ਹੋਵੇ ਮਨ ਬੁੱਧ, ਮੰਨੈ ਸਗਲ ਭਵਣ ਦੀ ਸੁਧ, ਮੰਨੈ ਮੋਹ ਛੋਟਾ ਨਾ ਖਾ। ਮੋਹ ਛੋਟਾ ਕੀ ਹੁੰਦਾ? ਜਿਹੜੇ ਕੰਮ ਆਪ ਕਰਨੇ ਉਹਨਾਂ ਦਾ, ਉਹਨਾਂ ਕੰਮਾਂ ਕਰਕੇ ਜੇ ਸ਼ੇਮਫੁੱਲ ਹੋਣਾ ਪਏ ਤਾਂ ਉਹਨੂੰ ਕਹਿੰਦੇ ਮੋਹ ਛੋਟਾ, ਸ਼ਰਮਿੰਦਗੀ ਝੱਲਣੀ ਪਏ। ਮਾੜੇ ਕੰਮ ਕਰਕੇ ਜਦੋਂ ਆਪ ਸ਼ਰਮਿੰਦਾ ਹੋਣਾ ਪਏ, ਕਿਸੇ ਨੂੰ ਡਿਫੇਮ ਹੋਣਾ ਪਵੇ, ਉਹਨੂੰ ਕਹਿੰਦੇ ਮੂੰਹ ਛੋਟਾ। ਜਿਹੜਾ ਮਾਰੇ ਦੇ ਨਾਮ ਨੂੰ ਮੰਨ ਲੈਂਦਾ ਨਾ, ਉਹਨੂੰ ਮੂੰਹ 'ਤੇ ਛੋਟਾ ਨਹੀਂ ਗਾਣੀਆਂ ਪੈਂਦੀਆਂ, ਇੱਥੇ ਵੀ ਅਤੇ ਪਰਮੇਸ਼ਰ ਦੀ ਦਰਗਾਹ ਵਿੱਚ। ਮੰਨੈ ਜਮ ਕੈ ਸਾਥ ਨਾ ਜਾਏ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ। ਮੈਂ ਇਹਦੇ ਨਾਲ ਇੱਕ ਪੰਕਤੀ ਪੜ੍ਹਦੇ, ਉਹਦਾ ਫਿਰ ਆਪਾਂ ਵਰਣਨ ਕਰਾਂਗੇ। ਮਹਾਰਾਜ ਕਹਿੰਦੇ ਮਲ ਕੂੜੀ ਨਾਮ ਉਤਾਰੀਅਨ, ਜਪ ਨਾਮ ਹੋਆ ਸਚਿਆਰ। ਅੱਛਾ ਜੀ, ਹੁਣ ਇਸ ਤੋਂ ਅੱਗੇ ਚੱਲੀਏ। ਸੱਚੇ ਪਾਤਸ਼ਾਹ ਨੇ ਸਿੱਧਾ ਨਾਲ ਬਚਨ ਕਰਦਿਆਂ, ਗੁਰੂ ਨਾਨਕ ਸਾਹਿਬ ਨੇ ਸਿੱਧਾ ਨਾਲ ਬਚਨ ਕਰਦਿਆਂ ਜਦੋਂ ਉਹਨਾਂ ਨੇ ਗੱਲ ਕੀਤੀ ਸੀ ਵੀ ਧਰਤੀ ਜਿਹੜੀ ਹੈ ਇਹਨੂੰ ਬੋਲਦ ਨੇ ਚੁੱਕਿਆ ਹੋਇਆ, ਹਿੰਦੂ ਧਰਮ ਦੀ ਇਹ ਮਿੱਥ, ਸਿੱਖ ਧਰਮ ਨਹੀਂ ਇਸ ਗੱਲ ਨੂੰ ਮੰਨਦਾ। ਗੁਰੂ ਸਾਹਿਬ ਨੇ ਉਹਨਾਂ ਦੇ ਇਸ ਡਾਊਟ ਨੂੰ, ਉਹਨਾਂ ਦੇ ਇਸ ਵਹਿਮ ਨੂੰ, ਭਰਮ ਨੂੰ, ਗਲਤ ਮਨੌਤ ਨੂੰ ਦੂਰ ਕੀਤਾ। ਉਸ ਪੌੜੀ ਵਿੱਚ ਵੀ ਮਹਾਰਾਜ ਨੇ ਸਚਿਆਰ ਲਫ਼ਜ਼ ਵਰਤਿਆ। ਉਹ ਸੱਚੇ ਪਾਤਸ਼ਾਹ ਜੀ, ਹਾਂ, ਕਰਤੇ ਕਹਿ ਕਰਨਾ ਨਾ ਹੀ ਸ਼ੁਮਾਰ, ਇਹ ਤੋਂ ਪਹਿਲੀ ਪੰਕਤੀ ਹੈ। ਜੇ ਕੋਈ ਬੁੱਝਿਆ ਹੋਵੇ ਸਚਿਆਰ, ਚਲੋ ਉਹਨੂੰ ਵੀ ਨਾਲ ਵਾਹਿਗੁਰੂ। ਜੇ ਕੋ ਕਹਿ ਕਰੇ ਵਿਚਾਰ, ਕਰਤੇ ਕਹਿ ਕਰਨਾ ਨਾ ਹੀ ਸ਼ੁਮਾਰ। ਜਦੋਂ ਮਨੁੱਖ ਇਹ ਸੋਚਦਾ ਨਾ ਵਾਹਿਗੁਰੂ ਨੇ ਜੋ ਕੁਛ ਕੀਤਾ ਹੈ ਉਹ ਕਾਊਂਟਲੈਸ ਹੈ, ਉਹਨੂੰ ਕੋਈ ਕਾਊਂਟ ਨਹੀਂ ਕਰ ਸਕਦਾ, ਤਾਂ ਫਿਰ ਵੀ ਅੰਦਰ ਇੱਕ ਰਸ ਪੈਦਾ ਹੁੰਦਾ, ਅੰਦਰ ਇੱਕ ਪਿਆਰ ਪੈਦਾ ਹੁੰਦਾ। ਆਪਣੇ ਆਪ ਨੂੰ ਵੀ ਸੋਚ, ਅਸੀਂ ਆਪਣੇ ਆਪ ਨੂੰ ਵੀ ਸੋਚੀਏ ਵੀ ਜੋ ਉਹਨੇ ਕਾਊਂਟਲੈਸ ਜੋ ਕੁਛ ਕਰ ਦਿੱਤਾ ਉਹਦੇ ਵਿੱਚ ਮੈਂ ਵੀ ਆਉਣਾ, ਮੇਰੀ ਗਿਣਤੀ ਵੀ ਹੈ। ਮਹਾਰਾਜ ਕਹਿੰਦੇ ਜੇ ਕੋ ਕਹਿ ਕਰੇ ਵਿਚਾਰ, ਕਰਤੇ ਕਹਿ ਕਰਨਾ ਨਾ ਹੀ ਸ਼ੁਮਾਰ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾ ਪਰਖਿਆ ਜਨਸੂਤ, ਜੇ ਕੋ ਬੁੱਝੈ ਹੋਵੇ ਸਚਿਆਰ। ਹੁਣ ਦੇਖੋ, ਹਿੰਦੂ ਧਰਮ ਮੰਨਦਾ ਕਿ ਬੋਲਦ ਨੇ ਧਰਤੀ ਚੁੱਕੀ ਹੋਈ ਹੈ, ਪਰ ਨਹੀਂ, ਸਿੱਖ ਧਰਮ ਕਹਿੰਦਾ ਜਿਹੜਾ ਨਿਰਮਲ ਹੈ ਧਰਮ, ਧੌਲ ਧਰਮ, ਧੌਲ ਹੁੰਦਾ ਚਿੱਟਾ, ਵਾਈਟ, ਨਿਰਮਲ ਧਰਮ ਦੇ ਆਸਰੇ ਤੇ। ਤੇ ਧਰਮ ਕੀ ਹੈ? ਤੁਸੀਂ ਸੁਖਮਨੀ ਸਾਹਿਬ ਜਿਹੜੇ ਪਾਠ ਕਰਦੇ ਨੇ ਉਹ ਪੜ੍ਹਦੇ ਨੇ ਨਾ, ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰ। ਤੇ ਇੱਕ ਜਗ੍ਹਾ ਮਹਾਰਾਜ ਹੋਰ ਭੱਟਾਂ ਦੀ ਰਸਨਾ ਦੁਆਰਾ ਕਹਿੰਦੇ ਸਭ ਕਲ ਉਧਰੀ ਇੱਕ ਨਾਮ ਧਰਮ, ਨਾਮ ਧਰਮ ਦੇ ਆਸਰੇ ਤੇ ਇਹ ਧਰਤੀ ਖੜੀ ਹੈ। ਜਿਸ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ ਕਿ ਮੈਂ ਨਾਮ ਧਰਮ ਦੇ ਆਸਰੇ ਤੇ ਖੜਾ, ਇਹ ਸਾਰਾ ਮਟੀਰੀਅਲ ਨਾਮ ਧਰਮ ਦੇ ਆਸਰੇ ਤੇ ਖੜਾ, ਇਹ ਸਾਰੇ ਟ੍ਰੀਸ ਨਾਮ ਧਰਮ ਦੇ ਆਸਰੇ ਤੇ ਖੜੇ, ਜਿਹਨੂੰ ਇਹ ਸਮਝ ਆ ਜਾਂਦੀ ਹੈ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਿਮੰਡ, ਨਾਮ ਕੇ ਧਾਰੇ ਸਿਮਰਤ ਵੇਦ ਪੁਰਾਣ, ਉਹ ਫਿਰ ਕੀ ਹੋ ਜਾਂਦਾ? ਸਾਰੀ ਪੌੜੀ ਇਹ ਪੜ੍ਹ ਲੈਣੀ, ਉਹ ਫਿਰ ਕੀ ਹੋ ਜਾਂਦਾ? ਉਹ ਟਰੁੱਥ ਫਲ ਹੋ ਜਾਂਦਾ, ਉਹ ਸਚਿਆਰ ਹੋ ਜਾਂਦਾ। ਅਬ ਮੈਂ ਬਾਰ ਬਾਰ ਆਪਣੇ ਉਸ ਪੁਆਇੰਟ 'ਤੇ ਆ ਰਿਹਾ ਤਾਂ ਕਿ ਜੇ ਤੁਹਾਡੀ ਥੋੜ੍ਹੀ ਬਹੁਤੀ ਜਿਹੜਾ ਨਾ ਧਿਆਨ ਇੱਧਰੋਂ ਡਾਇਵਰਟ ਹੋਵੇ ਤਾਂ ਤੁਸੀਂ ਫਿਰ ਉੱਥੇ ਆ। ਹੁਣ ਇਸ ਤੋਂ ਅੱਗੇ ਚੱਲੀਏ ਜੀ। ਸਚਿਆਰ ਹੋਣ ਵਾਸਤੇ ਨਾਮ ਜਪਣਾ ਜ਼ਰੂਰੀ ਹੈ, ਅਤੇ ਨਾਮ ਜਿਹੜਾ ਉਹ ਕਿਸ ਤਰ੍ਹਾਂ ਕੰਮ ਕਰਦਾ? ਹੁਣ ਇਹ ਇਹ ਕੁਛ ਤੁੱਕਾਂ ਜਿਹੜੀਆਂ ਨਾ ਬੜੀਆਂ ਸੰਗਤ ਵਿੱਚ ਫੇਮਸ ਨੇ, ਪ੍ਰਚਲਿਤ ਨੇ, ਭਰੀਆ ਮਤ ਪਾਪਾਂ ਕਾ ਸੰਗ ਉਹ ਧੁੱਪ ਹੈ ਨਾਵਾਂ ਕਰਨ। ਜਦੋਂ ਪੜ੍ਹਿਆ ਕਰੋਗੇ ਰੋਜ਼
ਕਿਸੇ ਨੂੰ ਤਾਂ ਚੇਤਾ ਆਏਗਾ ਹੀ। ਜੇ ਤੁਸੀਂ ਇੱਥੇ ਤਕਰੀਬਨ 100 ਦੇ ਕਰੀਬ ਚਲੋ ਜਿੰਨੇ ਵੀ ਬੈਠੇ ਹੋ, ਜੇ 50% ਨੂੰ ਚੇਤਾ ਨਹੀਂ ਆਏਗਾ, 25% ਨੂੰ ਚੇਤਾ ਆ ਹੀ ਜਾਏਗਾ, ਨਹੀਂ ਤਾਂ 20 ਸਹੀ, 10% ਹੀ ਸਹੀ, ਕਿਸੇ ਨੂੰ ਤਾਂ ਚੇਤਾ ਆਏਗਾ। ਔਰ ਤੁਸੀਂ ਕਦੇ ਨਾ ਕਦੇ ਕਿਸੇ ਦੂਸਰੇ ਨਾਲ ਸ਼ੇਅਰ ਕਰੋਗੇ, ਹਾਂ ਬਈ ਮੈਨੂੰ ਅੱਜ ਚੇਤਾ ਆਇਆ। ਤੇ ਜਪਜੀ ਸਾਹਿਬ ਜੀ ਗੁਰੂ ਨਾਨਕ ਸਾਹਿਬ ਕਹਿੰਦੇ ਆ ਕਿ ਇਸ ਤਰ੍ਹਾਂ ਸਚਿਆਰ ਹੋਵੇ, ਇਸ ਤਰ੍ਹਾਂ ਤੁਹਾਡੀ ਜਿਹੜੀ ਫਾਲਸਹੁੱਡ ਦੀ ਜਿਹੜੀ ਤੁਹਾਨੂੰ ਦਸਤ ਲੱਗੀ ਹੋਈ ਹੈ ਨਾ, ਉਹ ਇਸ ਤਰ੍ਹਾਂ ਖਤਮ ਹੋਣੀ। ਮਹਾਰਾਜ ਕਹਿੰਦੇ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵਾਂ ਕੈ ਰੰਗ। ਨਾਮ ਦਾ ਰੰਗ ਕੀ ਹੈ? ਲਵ ਫੋਰ ਨਾਮ, ਦੈਟਸ ਦਾ ਨਾਮ ਰੰਗ ਹੈ। ਉਹਦੇ ਨਾਮ ਰੰਗ ਦਾ ਮਤਲਬ ਨਾਮ ਦਾ ਕੋਈ ਕਲਰ ਨਹੀਂ ਹੈ। ਜਿਹੜਾ ਸਾਡੇ ਅੰਦਰ ਨਾਮ ਦਾ ਪਿਆਰ ਵਸ ਕੇ ਇੱਕ ਅਵਸਥਾ ਬਣਨੀ, ਸਾਡੀ ਜਿਹੜੀ ਆਤਮਕ ਅਵਸਥਾ ਹੈ ਉਹ ਉੱਚੀ ਹੋਣੀ, ਉਹਨੂੰ ਨਾਮ ਦਾ ਰੰਗ ਕਹਿੰਦੇ। ਨਾਮ ਦਾ ਪਿਆਰ ਇਹਨੇ, ਹਾਂ ਇਹਨੇ ਵੀ ਲਵ ਆਫ ਦਾ ਨੇਮ ਹੀ ਕੀਤਾ, ਮੇਰਾ ਕਿਆ ਇਹਨਾਂ ਮਿਲ ਗਿਆ। ਤੇ ਇਸ ਤਰ੍ਹਾਂ ਹੈ, ਹੁਣ ਮੈਂ ਇੱਥੇ ਤੁਹਾਨੂੰ ਇੱਕ ਸਾਖੀ ਸੁਣਾਉਣਾ ਜਿਹੜੀ ਮਹਾਂਪੁਰਖਾਂ ਨੇ, ਸੰਤ ਗੁਰਬਚਨ ਸਿੰਘ ਜੀ ਨੇ ਵੀ ਜਪਜੀ ਸਾਹਿਬ ਦੀ ਕਥਾ ਵੇਲੇ ਸੁਣਾਈ ਹੋਏਗੀ, ਤੇ ਗੁਰਮੁਖਾਂ ਨੇ ਉਹਨੂੰ ਗੁਰਬਾਣੀ ਪਾਠ ਦਰਸ਼ਨ ਪੋਥੀ ਵਿੱਚ ਵਾਹਿਗੁਰੂ ਉਹਦੇ ਵਿੱਚ ਲਿਖਿਆ ਨਾ, ਜਿਹੜੀ ਜਪਜੀ ਸਾਹਿਬ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਟੀਕ ਜਿਹੜਾ ਪਹਿਲੀ ਪੋਥੀ ਟਕਸਾਲ ਵੱਲੋਂ ਛਪੀ, ਉਹਦੇ ਵਿੱਚੋਂ ਇਹ ਸਾਖੀ ਛਪੀ ਹੋਈ। ਇੱਕ ਜਗ੍ਹਾ ਮੈਂ ਹੋਰ ਵੀ ਖੋਲੀ ਸੀ, ਜਦੋਂ ਨਾਮ ਦੇ ਰੰਗ ਦੀ ਗੱਲ ਹੋਈ ਤੇ ਕਿਸੇ ਮਰਾਸੀ ਨੇ, ਮਰਾਸੀ ਸਮਝਦੇ ਜਿਹੜੇ ਜੋਬ ਕਰਨ ਵਾਲੇ ਹੁੰਦੇ ਜੋਕਰ, ਉਹਨੇ ਸੁਣ ਲਿਆ ਕਿ ਨਾਮ ਦਾ ਰੰਗ, ਉਹਨੇ ਸੁਣਿਆ ਕਿੱਥੋਂ, ਕਾਜੀ ਕੋਲੋਂ, ਜਿਹੜੇ ਮੁਸਲਮਾਨ ਦੇ ਪ੍ਰੀਸਟ ਨੇ। ਕਾਜੀ ਨੇ ਕਿਹਾ ਵੀ ਨਮਾਜ਼ ਪੜ੍ਹੀਏ ਤੇ ਖੁਦਾ ਦਾ ਨੂਰ ਜਿਹੜਾ ਹੈ ਉਹ, ਖੁਦਾ ਦਾ ਨੂਰ ਚਿਹਰੇ ਤੇ ਆ ਜਾਂਦਾ, ਫੇਸ ਤੇ ਖੁਦਾ ਦਾ ਨੂਰ ਆ ਜਾਂਦਾ। ਜਿਹੜੇ ਜੋਕਰ ਹੁੰਦੇ ਨੇ ਨਾ, ਇਹਨਾਂ ਨੂੰ ਕਾਪੀ ਕਰਨ ਦੀ ਬੜੀ ਆਦਤ ਹੁੰਦੀ, ਕਾਪੀ ਕਰ ਕਰਕੇ ਲੋਕਾਂ ਨੂੰ ਹਸਾਉਂਦੇ। ਅੱਛਾ, ਉਹ ਮਰਾਸੀ ਘਰ ਆਇਆ, ਉਹ ਆਪਣੀ ਘਰਵਾਲੀ ਨੂੰ ਕਹਿੰਦਾ, ਵਾਈਫ ਆਪਣੀ ਨੂੰ, ਵੀ ਅੱਜ ਕਾਜੀ ਸਾਹਿਬ ਨੇ ਖੁਦਾ ਦੇ ਨੂਰ ਦੀ ਗੱਲ ਕੀਤੀ ਹੈ ਤੇ ਕਹਿੰਦੇ ਸੀ ਵੀ ਸਵੇਰੇ ਉੱਠ ਕੇ ਨਮਾਜ਼ ਪੜ੍ਹੀਏ, ਖੁਦਾ ਜਿਹੜਾ ਨੂਰ ਹੈ ਨਾ ਉਹ ਫੇਸ 'ਤੇ ਆ ਜਾਂਦਾ। ਕਹਿੰਦੀ ਹਾਂ ਗੱਲ ਤਾਂ ਠੀਕ ਹੈ। ਉਹ ਸਵੇਰੇ ਸਵੇਰੇ ਉੱਠਿਆ, ਘਰ ਵਿੱਚ ਕੋਈ ਲੈਂਪ, ਕੋਈ ਇਲੈਕਟ੍ਰਿਸਿਟੀ ਇੱਦਾਂ ਦਾ ਕੋਈ ਪ੍ਰਬੰਧ ਉਹਨੇ ਨਾ ਕੀਤਾ, ਲੈਂਪ ਦੀਵਾ ਉਹ ਵੀ ਨਾ ਜਗਾਇਆ, ਫਟਾਫਟ ਉੱਠਿਆ। ਉਹਨੂੰ ਲੱਗਿਆ ਵੀ ਮੈਂ ਲੇਟ ਹੋ ਗਿਆ, ਮਸੀਤ ਵਿੱਚੋਂ ਆਵਾਜ਼ ਆਈ ਨਾ ਜਦੋਂ ਨਮਾਜ਼ ਦੀ, ਉਹਨੂੰ ਲੱਗਿਆ ਮੈਂ ਲੇਟ ਹੋ ਗਿਆ, ਫਟਾਫਟ ਉੱਠਿਆ ਤੇ ਬਹਿ ਕੇ ਨਮਾਜ਼ ਪੜ੍ਹਨ ਲੱਗ ਗਿਆ। ਉਹ ਬਹਿ ਗਿਆ ਜਾ ਕੇ ਕਿਚਨ ਵਿੱਚ, ਕਿਚਨ ਵਿੱਚ ਨਮਾਜ਼ ਪੜ੍ਹੀ ਜਾਏ ਇੱਦਾਂ ਗੋਡਿਆਂ ਨੂੰ ਲਾ ਕੇ, ਮੂੰਹ ਨੂੰ ਲਾ ਕੇ, ਤੇ ਹੋਇਆ ਕਿ ਜਦੋਂ ਘਰਵਾਲੀ ਦੇ ਸਾਹਮਣੇ ਹੋਇਆ ਤੇ ਘਰਵਾਲੀ ਨੇ ਵੇਖ ਕੇ ਹੈਰਾਨ ਹੋ ਗਈ, ਇਹ ਕੀ ਹੋ ਗਿਆ। ਐਕਚੁਅਲੀ ਹੋਇਆ ਕਿ ਉਹ ਜਦੋਂ ਨਮਾਜ਼ ਪੜ੍ਹਦਾ ਸੀ ਨਾ ਤੇ ਚੁੱਲ੍ਹਾ, ਮਾਈਆਂ ਤਾਂ ਜਾਣਦੇ ਨੇ ਚੁੱਲ੍ਹਾ ਜਿਹੜਾ ਇੰਡੀਆ 'ਚ ਹੁੰਦਾ, ਉਹਦੇ 'ਚ ਕੋਈ ਲੱਕੜਾਂ ਬਾਲਦਾ, ਕੋਈ ਗੋਹੇ ਬਾਲਦਾ, ਉਹਦੀ ਜਿਹੜੀ ਸਵਾਹ ਹੁੰਦੀ ਨਾ ਉਹ ਹੋ ਜਾਂਦੀ ਕਾਲੀ, ਤੇ ਜਿਹੜੇ ਤਵੇ 'ਤੇ ਉੱਥੇ ਲੋਹ 'ਤੇ ਰੋਟੀਆਂ ਪਕਾਈਆਂ ਜਾਂਦੀਆਂ ਉਹਨੂੰ ਵੀ ਕਾਲਖ ਲੱਗ ਜਾਂਦੀ। ਉਹ ਕੀ ਕਰੇ, ਨਮਾਜ਼ ਪੜ੍ਹੇ, ਇੱਕ ਵਾਰੀ ਥੱਲਿਓਂ ਲੈ ਕੇ ਮੂੰਹ ਨੂੰ ਲਾਵੇ, ਇੱਕ ਵਾਰੀ ਉਹ ਤਵਾ ਕੇ ਪਿਆ ਸੀ ਉਹਨੂੰ ਲੈ ਕੇ, ਹਨੇਰੇ 'ਚ ਪਤਾ ਨਹੀਂ ਲੱਗਾ, ਸਾਰਾ ਹੀ ਮੂੰਹ ਕਾਲਾ ਹੋ ਗਿਆ, ਸਾਰੇ ਗੋਡੇ ਕਾਲੇ ਹੋ ਗਏ। ਘਰਵਾਲੀ ਨੂੰ ਕਹਿੰਦਾ ਵੀ ਦੇਖ ਖੁਦਾ ਦਾ ਨੂਰ ਜਿਹੜਾ ਮੇਰੇ ਚਿਹਰੇ 'ਤੇ ਆਇਆ। ਤੇ ਵਾਈਫ ਉਹਦੀ ਕਹਿੰਦੀ ਵੀ ਮੀਰਜ਼ਾਦਿਆ, ਮੀਰਜ਼ਾਦਾ ਮਰਾਸੀ ਨੂੰ ਕਹਿੰਦੀ ਵੀ ਮੀਰਜ਼ਾਦਿਆ ਜੇ ਤੇ ਖੁਦਾ ਦਾ ਨੂਰ ਕਾਲੇ ਰੰਗ ਦਾ ਹੁੰਦਾ ਫਿਰ ਤਾਂ ਬਹੁਤਾ ਹੀ ਆਇਆ ਹੋਇਆ, ਫਿਰ ਤਾਂ ਤੂੰ ਭਰਿਆ ਹੋਇਆ ਖੁਦਾ ਦੇ ਨੂਰ ਨਾਲ। ਮਤਲਬ ਮਹਾਂਪੁਰਸ਼ਾਂ ਦੇ ਕਹਿਣ ਦਾ ਮਤਲਬ ਵੀ ਸਾਨੂੰ ਕਈ ਵਾਰੀ ਚਾਜੇ ਚਾਰ ਨਹੀਂ ਹੁੰਦਾ, ਸਾਨੂੰ ਪਤਾ ਨਹੀਂ ਹੁੰਦਾ, ਸਾਨੂੰ ਨਾਮ ਜਪਣ ਦੇ ਰੂਲਸ ਦਾ ਨਹੀਂ ਪਤਾ ਹੁੰਦਾ, ਅਸੀਂ ਕਈ ਵਾਰੀ ਪਖੰਡ ਕਰਦੇ, ਕਈ ਵਾਰੀ ਵਿਖਾਵਾ ਕਰਦੇ।
ਉਹ ਵਿਖਾਵਾ ਤੇ ਪਖੰਡ ਸਵਾਏ ਸਾਡੇ ਆਪਣੇ ਜਿਹੜੀ ਸਪਿਰਚੁਅਲ ਡਾਰਕਨੈਸ ਹੈ ਨਾ ਉਹਦੀ ਕਾਲਖ ਤੋਂ ਇਲਾਵਾ ਸਾਨੂੰ ਕੁਛ ਨਹੀਂ ਮਿਲਦਾ। ਇਸ ਕਰਕੇ ਨਾਮ ਜਪਣਾ ਤਾਂ ਗੁਰਮੁਖਾਂ ਦੀ ਸੰਗਤ ਕਰਨੀ ਜ਼ਰੂਰੀ ਹੈ। ਨਾਮ ਜਪਣ ਦੇ ਨਾਲ ਮਹਾਰਾਜ ਦੇ ਨਾਮ ਦਾ ਰੰਗ ਆ ਜਾਂਦਾ। ਫਿਰ ਦੇਖੋ ਜੀ ਨਾਮ ਅਸੀਂ ਕਿੰਨਾ ਕੁ ਜਪਣਾ। ਮੈਂ ਜਪਜੀ ਸਾਹਿਬ ਵਿੱਚੋਂ ਦੂਸਰੀ ਐਗਜ਼ਾਮਪਲ ਆਪ ਜੀ ਨੂੰ ਦਿੰਦਾ। ਗੁਰੂ ਸਾਹਿਬ ਨੇ ਇੱਕ ਪੌੜੀ 'ਚ ਲਿਖਿਆ, ਇੱਕ ਦੂ ਜੀ ਬਹੁ ਲੱਖ ਹੋਵੇ ਲੱਖ ਹੋਮ ਹੈ ਲੱਖ ਵੀਰ। ਹੁਣ ਦੇਖ ਲਓ ਇਹਦੇ ਅਰਥ ਤੁਸੀਂ ਪੜ੍ਹੋ ਤੇ ਦੇਖੋ ਕਿੱਥੇ ਜਾ ਕੇ ਗੱਲ ਮਹਾਰਾਜ ਸਾਨੂੰ ਦੱਸ ਰਹੇ। ਇੰਨਾ ਬੇਅੰਤ ਵਾਰੀ ਨਾਮ ਜਪਣਾ, ਇਹ ਤਰਾਹੇ ਪਤ ਪਵੜੀਆ ਚੜੀਆ ਹੋਏ ਕੀਸ ਅਲੋਂਗ ਦਿਸ ਪਾਥ ਟੂ ਅਵਰ ਹਸਬੈਂਡ ਲਾਰਡ ਵੀ ਕਲਾਈਮ ਦਾ ਸਟੈਪਸ ਆਫ ਦਾ ਲੈਡਰ ਐਂਡ ਕਮ ਟੂ ਮਰਜ ਵਿਦ ਹਿਮ। ਇਹਦੋਂ ਘੱਟ ਨਹੀਂ ਉਹਦੇ 'ਚ ਜਾਇਆ ਜਾ ਸਕਦਾ, ਉਹਦੇ 'ਚ ਮਰਜ ਹੋਣ ਵਾਸਤੇ ਇੰਨਾ ਨਾਮ ਜਪਣਾ। ਸਾਡਾ ਰੋਮ ਰੋਮ ਨਾਮ ਜਪੇ, ਗੁਰਮੁਖ ਰੋਮ ਰੋਮ ਹਰ ਧਿਆਵੈ। ਮੈਂ ਕਈ ਵਾਰੀ ਸੰਗਤ ਵਿੱਚ ਬੇਨਤੀ ਕਰਦਾ, ਤੁਸੀਂ ਸੰਗਤ ਹੀ ਹੋ ਪਰ ਬੈਂਚਾਂ 'ਤੇ ਬੈਠੇ ਹੋ ਨਾ, ਗੁਰੂ ਕੀ ਸੰਗਤ ਹੋ। ਜੇ ਗੁਰੂ ਸਾਹਿਬ ਜੀ ਪ੍ਰਕਾਸ਼ ਹੁੰਦੇ ਫਿਰ ਤਾਂ ਨਹੀਂ ਸੀ ਆਪਾਂ ਇੱਦਾਂ ਬਹਿਣਾ। ਹੁਣ ਖਾਲਸਾ ਰੂਪ ਵਿੱਚ ਮਹਾਰਾਜ ਪਿੱਛੇ ਹੀ ਗਏ। ਸੰਗਤ ਜੀ, ਗੁਰੂ ਸਾਹਿਬ ਨੇ ਸਾਨੂੰ ਜਿਹੜਾ ਕੀਰਤਨ ਬਖਸ਼ਿਆ ਨਾ ਕੀਰਤਨ, ਜੇ ਕਿਸੇ ਨੇ ਗੁਰਮੁਖ ਰੋਮ ਰੋਮ ਹਰ ਧਿਆਵੈ ਵਾਲੀ ਅਵਸਥਾ ਤੱਕ ਪਹੁੰਚਣਾ ਹੈ ਨਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਓਟ ਆਸਰੇ ਤੇ ਉਹਨਾਂ ਤੇ ਮਾਣ ਕਰਕੇ ਮੈਂ ਆਪ ਜੀ ਨੂੰ ਬੇਨਤੀ ਕਰਦਾ, ਅੱਜ ਤੋਂ ਆਪ ਜੀ ਅਭਿਆਸ ਕਰਕੇ ਦੇਖੋ ਕੀਰਤਨ, ਬਸ ਮਾਲਕ ਨੂੰ ਸੁਰੰਡਰ ਹੋ ਕੇ ਕੀਰਤਨ ਕਰੋ, ਗੱਜ ਕੇ ਕੀਰਤਨ ਕਰੋ। ਗੱਜ ਕੇ ਦਾ ਮਤਲਬ ਇਹ ਨਹੀਂ ਵੀ ਜੇ ਕਿਸੇ ਦੀ ਆਵਾਜ਼ ਥੋੜ੍ਹੀ ਤਾਂ ਗਲਾ ਫੜ ਫੜ ਕੇ, ਨਾ ਨਾ, ਜਿੰਨਾ ਕੁ ਤੁਸੀਂ ਗਾ ਸਕਦੇ ਹੋ, ਗਾਵੈ ਕੋ ਤਾਣ ਹੋਵੇ ਕਿਸੈ ਤਾਣ, ਜਿੰਨਾ ਕੁ ਤਾਣ ਹੈ ਜਿੰਨਾ ਕੁ ਤੁਹਾਡੇ ਸਰੀਰ ਵਿੱਚ ਜ਼ੋਰ ਹੈ ਨਾ ਬਲ ਹੈ ਪਾਵਰ ਹੈ ਓਨਾ ਕੁ ਗਾਉਣਾ। ਤੇ ਕੀਰਤਨ ਦੇ ਨਾਲ ਸਾਡੀ ਸਾਰੀ ਬੋਡੀ ਵਿੱਚ ਵਾਈਬ੍ਰੇਸ਼ਨਸ ਜਿਹੜੀਆਂ ਜਾਂਦੀਆਂ ਨੇ ਨਾ, ਸਾਡੇ ਇੱਕ ਇੱਕ ਰੋਮ ਵਿੱਚ ਗੁਰਬਾਣੀ ਦੀ ਆਵਾਜ਼ ਆ ਜਾਂਦੀ, ਇੱਕ ਇੱਕ ਰੋਮ ਵਿੱਚ। ਤੇ ਮੈਂ ਇਹ ਵੀ ਕਈ ਵਾਰੀ ਬੇਨਤੀ ਕਰਦਾ ਹੁੰਦਾ, ਹੁਣ ਕੀ ਰਿਵਾਜ਼ ਸਾਡੇ 'ਚ ਪੈ ਗਿਆ ਵੀ ਆਮ ਸਮਾਗਮਾਂ 'ਚ ਇਹ ਹੁੰਦਾ ਵੀ ਕੀਰਤਨ ਕਰਨ ਵਾਲਾ ਇੱਕ ਹੁੰਦਾ ਤੇ ਖੜਤਾਲਾ ਵਜਾਉਣ ਵਾਲੇ 10-12 ਹੁੰਦੇ। ਇਸ ਤਰ੍ਹਾਂ ਨਹੀਂ, ਗੁਰਬਾਣੀ ਦੀ ਆਵਾਜ਼ ਜਿਹੜੀ ਸੰਗਤ ਤੱਕ ਕਲੀਅਰ ਪਹੁੰਚਣੀ ਚਾਹੀਦੀ ਹੈ। ਵਾਜੇ ਦੀ, ਤਬਲੇ ਦੀ, ਛੈਣਿਆਂ ਦੀ ਆਵਾਜ਼ ਇਹ ਬਹੁਤ ਲੋਅ ਹੋਣੀ ਚਾਹੀਦੀ, ਉਸ ਹਿਸਾਬ ਨਾਲ ਵੀ ਜਸਟ ਇੱਕ ਉਹ ਸਾਨੂੰ ਥੋੜ੍ਹੀ ਜਿਹੀ ਸਪੋਰਟ ਹੋਵੇ, ਜ਼ਿਆਦਾ ਨਹੀਂ। ਕੀਰਤਨ, ਕੀਰਤਨ ਦੇ ਨਾਲ ਤੁਸੀਂ ਇਹ ਅਵਸਥਾ ਪ੍ਰਾਪਤ ਕਰ ਸਕਦੇ ਹੋ ਜਿਹੜੀ ਮਹਾਰਾਜ ਨੇ ਕਿਹਾ, ਇਹ ਅਵਸਥਾ ਤੁਸੀਂ ਕੀਰਤਨ ਦੇ ਨਾਲ ਪ੍ਰਾਪਤ ਕਰ ਸਕਦੇ ਹੋ। ਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਨਾਮ ਜਪਣ ਦੀ ਮਰਿਆਦਾ ਵੀ ਰੱਖੀ ਹੈ। ਕਿਹੜੀ ਮਰਿਆਦਾ ਵਿੱਚ ਰਹਿ ਕੇ ਨਾਮ ਜਪ ਕੇ ਅਸੀਂ ਮਾਲਕ ਵਿੱਚ ਮਰਜ ਹੋ ਸਕਦੇ ਹਾਂ ਤੇ ਟਰੁੱਥਫੁੱਲ ਹੋ ਸਕਦੇ ਹਾਂ? ਫਿਰ ਆ ਗਏ ਨਾ ਟਰੁੱਥਫੁੱਲ ਤੇ ਆਪਾਂ, ਵੀ ਕਿਹੜੀ ਮਰਿਆਦਾ ਹੈ ਉਹ ਮਹਾਰਾਜ ਆਹ ਮਰਿਆਦਾ ਦੱਸਦੇ ਨੇ। ਜਤ ਪਾਹਾਰਾ, ਸੈਲਫ ਕੰਟਰੋਲ ਰੱਖਣਾ, ਫਿਰ ਪੇਸ਼ੈਂਸ ਰੱਖਣੀ। ਇਹ ਮਹਾਰਾਜ ਨੇ ਉਹਨਾਂ ਨੂੰ ਕੰਪੇਅਰ ਕੀਤਾ ਇੱਕ ਹਿਸਾਬ ਨਾਲ ਸਾਨੂੰ ਸਮਝਾਉਣ ਵਾਸਤੇ। ਫਿਰ ਦੇਖੋ ਅਸੀਂ ਪ੍ਰੇਮ ਜਿਹੜਾ ਸਾਡੇ ਅੰਦਰ ਪ੍ਰੇਮ ਹੈ ਨਾ ਉਹ ਵੀ ਰੱਖਣਾ, ਪਰ ਉਹ ਪ੍ਰੇਮ ਕਿਸ ਤਰ੍ਹਾਂ ਦਾ ਹੈ? ਫੀਅਰ ਆਫ ਗੋਡ। ਇਹ ਫੀਅਰ ਆਫ ਗੋਡ ਇਸ ਤਰ੍ਹਾਂ ਦਾ ਨਹੀਂ ਹੈ ਜਿਵੇਂ ਅਸੀਂ ਸੱਪ ਤੋਂ ਡਰਦੇ ਹਾਂ, ਅੱਗ ਤੋਂ ਡਰਦੇ ਹਾਂ, ਨਾ, ਇਸ ਤਰ੍ਹਾਂ ਦਾ ਨਹੀਂ। ਇਹ ਫੀਅਰ ਆਫ ਗੋਡ ਇਸ ਤਰ੍ਹਾਂ ਦਾ ਹੈ ਜਿਵੇਂ ਅਸੀਂ ਆਪਣੇ ਪਿਤਾ ਕੋਲੋਂ, ਜਿਵੇਂ ਅਸੀਂ ਆਪਣੀ ਮਾਂ ਕੋਲੋਂ। ਡਰ ਤਾਂ ਸਾਨੂੰ ਹੈ ਲੇਕਿਨ ਉਸ ਡਰ ਵਿੱਚ ਪਿਆਰ ਹੈ। ਮਾਂ ਬਾਪ ਕੋਲੋਂ ਬੱਚਾ ਡਰਦਾ ਹੈ, ਮਾਂ ਬਾਪ ਨੂੰ ਆਪਣੇ ਐਨੀਮੀ ਸਮਝ ਕੇ ਨਹੀਂ, ਮਾਂ ਬਾਪ ਨੂੰ ਆਪਣੇ ਸਭ ਤੋਂ ਕਲੋਜ਼ ਫਰੈਂਡਸ ਸਮਝ ਕੇ ਉਹਨਾਂ ਕੋਲੋਂ ਡਰਦਾ ਹੈ ਕਿ ਜੇ ਮੈਂ ਗਲਤੀ ਕੀਤੀ ਮੇਰੇ ਪੇਰੈਂਟਸ ਮੇਰੇ ਨਾਲ ਨਾਰਾਜ਼ ਹੋ ਜਾਣਗੇ। ਤੇ ਮਾਂ ਬਾਪ ਜੇ ਬੱਚੇ ਨੂੰ ਥੱਪੜ ਮਾਰਦੇ ਹਨ ਬੱਚੇ ਨੂੰ ਹਾਰਮ ਕਰਨ ਵਾਸਤੇ ਨਹੀਂ, ਬੱਚੇ ਨੂੰ ਰਾਈਟ ਵੇ ਤੇ ਲਿਆਉਣ ਵਾਸਤੇ ਕਰਦੇ।
गुरु साहब सच्चे पातशाह ने सानू ये सारा कुछ समझा के फिर क्या भी जिहड़ा प्रेम का भांडा है ना इहदे विच नैक्टर अमृत तां उहदे विच ढलना है। मेल्ट होना मतलब अंदरों अमृत होना। ये है मर्यादा, ये है वे टू बिकम ट्रुथफुल। इस तरीके नाल असी ट्रुथफुल बन सकते हैं। क्यों सच्चारा हो गया, क्यों कूड़ा टोटा सच्चारा इस तरह हो गया। हुण अगो आप आ जाइए जाप साहिब ते। मैं एक हुण गल एक एक दो दो एग्जाम्पल्स देनियां ने, ज्यादा नहीं देनियां। फिर तुसी भी तुसी तो नहीं बैठे थकना, मैं भावें खलोते थक जा नहीं बहना नहीं मैं जी, संगत के दर्शन होंगे इदा खलोते ज्यादा। हुण देखो जी जाप साहिब विच, जाप साहिब गुरु की बाणी, गुरु गोबिंद सिंह महाराज जी दी गुरबाणी है। जाप साहब विच महाराज कहते सदा सिद्ध दा बुद्ध दा ब्रिद करता। अंग्रेजी वाले ने अपने हिसाब नाल इहदे अर्थ कीते ने, इह तां रिधिया सिद्धियां वल नूं लै गया बहुता। हां विजडम वाली जिहड़ी गल कीती ने इह ठीक कीती ने। परमेश्वर जिहड़ा है सदा सदा साडे ते कृपा करदा है, सानू ऐसी बुद्ध बख्शदा है जिहड़ी बुद्ध विच उहदा नाम जपण दी सिद्धि हुंदी है। चलो दुनियादारां वास्ते रिधियां सिद्धियां भी उह जिहड़े दुनियादार लई फिरदे ने लई फिरन, पर सिख नूं इहनां दी लोड़ पैंदी नहीं। सिख दे तां चरणां नाल हर वक्त सेवादार बन के इह चलदियां ने। अदो उर्द अर्दं अगं ओह घरता, हुण महाराज सारे पाप नाश करदे ने, महाराज सारे पाप नाश करते ने। किवें? हुण दूसरी उदाहरण तुहानू कलगीधर पातशाह जी दे दी बाणी दी मैं दिन्ना, वो मैं इत्थे इहदे विच फोटो नहीं कर सकिया, पर मैं वैसे दस दिया। बचित्र नाटक गुरु गोबिंद सिंह महाराज की बाणी, बचित्र नाटक विच महाराज कहिंदे जिन जिन नाम तिहारो ध्याया दुख पाप तेह निकट ना आया। जिन्हें जिन्हें हे वाहिगुरु तुहाडा नाम ध्याया उहदे नेड़े दुख ते पाप नहीं आया। ते हुण देखो आप पढ़िया सी ना, नानक भगतां सदा विगास सुनिया दुख पाप का नाश। देख लो पहले सरूप विच जो महाराज ने कहा सी उही दसवें सरूप च गया, दुख पाप ते निकट ना आया। ते जिहदे जिहदे दुख भी खत्म हो जाण पाप भी खत्म हो जाण, ट्रुथफुल ते आपे हो गए। हुण इस तों चलो अगे चलीए, इस तों अगे आपां सुनीए पढ़दे हां तेरे विच जाप साहिब। आपां इक्को ही एग्जाम्पल लै के अगे चलीए। सवैया विच महाराज कहिंदे पखंड तों रहत हो के नाम जपणा फिर सच्चार होया जा सकदा। ओह जिहड़ा सवैया है ना, साच कहो सुन लेहो सबै जिन प्रेम कियो तिन ही प्रभ पाए। रब नाल प्यार कौन करेगा? जिहड़ा नाम जपेगा, जिहड़ा पखंड तों दूर होएगा। हुण देखो जी जिहड़ा महाराज ने कहा ना वी अखां मीट के ते ओह क्रेन वांग बगले वांग ध्यान लगा के ते बहना, ये साडे च वी कईआं च हैबिट हैगी है, कईआं च हैगी है हैबिट पे जा के बगले वांग समाधि ला के बह जांदे नहीं। चलो महाराज कृपा करे, जे कोई संगत विच आउंदा है अज जे उहदी क्रेन वांग बगले वांग समाधि लगदी है, हो सकदा आउण वाले समें विच उहदी गुरमुखां वांग कोई समाधि लगण लग पए। इस करके जे तुहाडे नोट्स विच कोई ऐसा आवे कि इह बगल समाधि लाउंदा है, उहनूं झिड़क के संगत चों बाहर नहीं करना, उहनूं प्रेम नाल हौली हौली समझाउणा, इकदम नहीं। जे इहो जे बंदे नूं तुसीं इकदम समझाओगे ना ਉਹਦੀ ਈਗੋ ਇੰਨੀ ਹਰਟ ਹੋਏਗੀ ਕਿ ਉਹ ਬੰਦਾ ਹੋ ਸਕਦਾ ਤੁਹਾਨੂੰ ਤੋੜ ਦੇਵੇ ਜਾਂ ਆਪ ਟੁੱਟ ਜਾਏ ਸੰਗਤ ਨਾਲ। ਸੰਗਤ ਵਿੱਚ ਤਾਂ ਸਫਾਈ ਹੋਣੀ ਹੈ ਨਾ, ਸੰਗਤ ਵਿੱਚ ਜਿੰਨੀ ਕੂੜ ਦੀ ਮੈਲਾ ਫਾਲ ਸੁੱਟਦੀ ਇਹ ਵਾਸ਼ਅਪ ਕਰਨੀ ਅਸੀਂ। ਗੁਰੂ ਪਿਆਰਿਓ ਫਿਰ ਸੱਚੇ ਪਾਤਸ਼ਾਹ ਨੇ ਇਹ ਸਾਰਾ ਸਵਈਆ ਜਿਹੜਾ ਅਗਲੀ ਫੋਟੋ ਕਰਦੀ
ਇਹ ਸਾਰਾ ਸੋਈਆ ਸਾਨੂੰ ਸਮਝਾ ਰਿਹਾ ਕਿ ਪ੍ਰੇਮ ਉਹਦੇ ਨਾਲ ਪ੍ਰੇਮ ਕਰਨਾ ਤਾਂ ਪਰਮੇਸ਼ਰ ਪ੍ਰਾਪਤ ਹੁੰਦਾ ਹੈ। ਤੇ ਪਰਮੇਸ਼ਰ ਜਿਹੜਾ ਹੈ ਤਾਂ ਸਾਡੇ ਅੰਦਰ ਹੀ, ਪਰ ਪ੍ਰਗਟ ਕਿੱਥੇ ਹੁੰਦਾ ਹੈ? ਜਿਹੜਾ ਹਿਰਦਾ ਸਚਿਆਰ ਹੁੰਦਾ। ਹੁਣ ਦੇਖ ਲਓ, ਪ੍ਰੇਮ ਕੀਤੇ ਆ ਸਵਈਏ ਕਹਿੰਦੇ ਪ੍ਰੇਮ ਕੀਤੇ ਆ ਅਸੀਂ ਟਰੁੱਥਫੁੱਲ ਬਣ ਸਕਦੇ ਹਾਂ। ਅੱਗੋਂ ਆ ਗਏ ਜੀ ਚੌਪੀ ਸਾਹਿਬ। ਇਹ ਸੰਗਤ ਜੀ, ਅਸੀਂ ਨਾ ਕਈ ਵਾਰੀ, ਮੈਂ ਸ਼ਾਇਦ ਮੈਂ ਕੱਲ੍ਹ ਵੀ ਗਿਆ ਸੀ, ਅਸੀਂ ਨਿਤਨੇਮ ਕਰਦੇ ਚਲੋ ਜੀ ਨਿਤਨੇਮ ਹੋ ਗਿਆ, ਏਦਾਂ ਨਹੀਂ ਗੱਲ ਬਣਦੀ। ਗੁਰਬਾਣੀ ਸਾਡਾ ਜੀਵਨ ਹੈ, ਸਿੱਖ ਦਾ ਜੀਵਨ ਹੈ, ਗੁਰਬਾਣੀ ਸਿੱਖ ਦਾ ਜੀਵਨ ਹੈ। ਹੁਣ ਦੇਖੋ, ਇੱਕ ਜੋ ਸਾਨੂੰ ਨੇਚਰ ਨੇ ਜਿਸ ਤਰ੍ਹਾਂ ਬਣਾਇਆ, ਹੁਣ ਮੈਂ ਨੋਰਮਲ ਸਾਹ ਲੈ ਰਿਹਾ, ਜੇ ਮੇਰੀ ਬਰੀਥਿੰਗ ਬਹੁਤ ਫਾਸਟ ਹੋ ਜਾਏ ਤੇ ਸਾਰੇ ਘਬਰਾ ਜਾਣਗੇ, ਗਿਆਨੀ ਜੀ ਚੱਲੇ ਬਸ ਹੈ, ਡਾਕਟਰ ਨੂੰ ਕਾਲ ਕਰੋ ਜੀ, ਉਹ ਕਰੋ ਜੀ। ਜੇ ਮੇਰੀ ਬਰੀਥਿੰਗ ਟੂ ਸਲੋ ਹੋ ਜਾਏ ਤਾਂ ਵੀ ਜੀ ਚੱਲੇ ਜੀ। ਇੱਕ ਨਿਯਮ ਹੁੰਦਾ ਹੈ ਗੁਰੂ ਕੇ ਪਿਆਰਿਓ, ਗੁਰਬਾਣੀ ਨੂੰ ਪੜ੍ਹ ਲੱਗਿਆ ਇਹਨੂੰ। ਹਾਂ, ਮੈਂ ਇੱਕ ਬੇਨਤੀ ਕਰਾਂ, ਗੁਰਬਾਣੀ ਦੀ ਸਮਝ ਗੁਰਬਾਣੀ ਦਾ ਮਾਲਕ ਹੀ ਦੇ ਸਕਦਾ ਹੈ। ਇਹ ਠੀਕ ਹੈ, ਅਸੀਂ ਅਰਥ ਪੜ੍ਹ ਸਕਦੇ ਹਾਂ ਥੋੜ੍ਹੇ ਬਹੁਤੇ, ਇਹ ਅਰਥ ਕਰਨ ਵਾਲੇ ਕੌਣ ਲੋਕ ਨੇ? ਬੰਦੇ ਹੀ ਨੇ। ਬੰਦਾ ਰੱਬ ਦੀ ਗੱਲ ਪੂਰੀ ਕਿਸ ਤਰ੍ਹਾਂ ਕਹਿ ਸਕਦਾ? ਨਹੀਂ ਕਹਿ ਸਕਦਾ। ਲੇਕਿਨ ਜਿੰਨੀ ਉਹ ਸਮਝ ਦੇਵੇ, ਆਪ ਆਪਣੀ ਬੁੱਧ ਹੈ ਜੇਤੀ, ਅੱਗੇ ਕੀ ਜੀ, ਵਰਨਤ ਭਿੰਨ ਭਿੰਨ ਤੁਹੇ ਦੇਤੀ। ਇਹ ਸਮਝ ਲਓ ਤੁਹਾਡਾ ਦੀਵਾਨ ਹੀ ਹੋ ਰਿਹਾ, ਇਹ ਕੀਰਤਨ ਦੀਵਾਨ ਵਰਗਾ ਹੀ ਕੰਮ ਹੈ। ਚਲੋ ਆਪਾਂ ਬੋਲ ਬੋਲ ਕੇ ਕਰੀ ਜਾਂਦੇ, ਗਾ ਨਹੀਂ ਰਹੇ, ਜਿਹਨੂੰ ਕਿਸੇ ਨੂੰ ਸਮਾਂ ਲੱਗੇ ਗਾ ਲਿਆ ਉਹਨੇ। ਸੰਗਤ ਜੀ, ਹੁਣ ਚੌਪੀ ਸਾਹਿਬ ਦੀ ਗੱਲ, ਮਹਾਰਾਜ ਕਹਿੰਦੇ ਸੇਵਕਨ ਕੋ ਸਭ ਗੁਣ ਸੁਖ ਦਿਓ। ਜਿਹੜੀਆਂ ਡਿਵਾਈਨ ਕੁਆਲਿਟੀਜ਼ ਨੇ ਨਾ, ਡਿਵਾਈਨ ਵਿਰਚੂ, ਉਹ ਮਹਾਰਾਜ ਆਪਣੇ ਸਿੱਖ ਨੂੰ ਦਿੰਦੇ ਆ। ਸ਼ਤਰਨ ਕੋ ਪਰਮੋ ਬਲ ਕੀਓ, ਇਹ ਇਹਨੇ ਸ਼ਤਰਨ ਦਾ ਮੀਨਿੰਗ ਵੈਰੀ ਕੀਤਾ ਹੋਣਾ, ਜਿਹੜੇ ਵੈਰੀ ਨੇ ਸਾਡੇ ਐਨੀਮੀ। ਨਹੀਂ, ਉਹ ਫੋਟੋ ਨਹੀਂ ਹੈਗੀ ਵਿੱਚ, ਸਾਰੇ ਦੇਖ ਰਹੇ ਨੇ। ਉਹ ਜਿਹੜੇ ਸ਼ਤਰਨ ਜਿਹੜੇ ਨਾ, ਉਹ ਸਾਡੇ ਅੰਦਰ ਵਾਲੇ, ਉਹਨਾਂ ਦੀ ਗੱਲ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਾਣੀ ਪੜ੍ਹ ਕੇ ਕਈਆਂ ਨੂੰ ਭੁਲੇਖਾ ਪੈ ਜਾਂਦਾ। ਕੋਈ ਕਹਿੰਦਾ ਜੀ ਇੱਥੇ ਦੁਰਗਾ ਦੀ ਗੱਲ ਕੀਤੀ, ਕੋਈ ਕਹਿੰਦਾ ਜੀ ਇੱਥੇ ਫਲਾਣੇ ਦੇਵਤੇ ਦੀ ਗੱਲ ਕੀਤੀ। ਨਹੀਂ, ਐਸੀ ਗੱਲ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੜ੍ਹੋ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕਾਲ ਤੁਹੀਂ ਕਾਲੀ ਤੁਹੀਂ ਤੁਸੀਂ ਤੇ ਗਰ ਤੀਰ। ਗੁਰੂ ਸਾਹਿਬ ਸਭ ਨੂੰ ਉਸੇ ਦਾ ਭੇਜਿਆ ਹੋਇਆ ਤੇ ਸਭ ਵਿੱਚੋਂ ਉਸੇ ਨੂੰ ਤੱਕਦੇ ਨੇ। ਮੈਂ ਬੇਨਤੀ ਕਰਾਂਗਾ, ਜਿਹੜੇ ਵੀਰ ਭੈਣਾਂ ਪੜ੍ਹ ਸਕਦੇ ਨਾ, ਅਕਾਲ ਉਸਤਤ ਅਰਥਾਂ ਸਮੇਤ ਜ਼ਰੂਰ ਪੜ੍ਹੋ। ਕਿਆ ਬਾਤ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਵਰਗੀ ਆਤਮ ਗੁਡਾਰੀ ਕਿੰਨੇ ਲਾ ਲੈਣੀ। ਇਹ ਗੁਰੂ ਨਾਨਕ ਨਿਰੰਕਾਰੀ ਰੱਬੀ ਜੋਤ ਹੀ ਹੈ ਜੋ ਇਸ ਤਰ੍ਹਾਂ ਆਤਮਕ ਉਡਾਰੀ ਸਾਨੂੰ ਦੱਸ ਸਕਦੀ ਹੈ। ਮਹਾਰਾਜ ਦੇ ਬਰਾਬਰ ਹੋਰ ਕੋਈ ਨਹੀਂ ਹੋ ਸਕਦਾ। ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਇੱਕੋ ਹੀ ਨੇ, ਗੁਰੂ ਨਾਨਕ ਦੇਵ ਗੋਬਿੰਦ ਰੂਪ। ਸੱਚੇ ਪਾਤਸ਼ਾਹ ਨੇ ਇਸ਼ਾਰਾ ਕੀਤਾ। ਫਿਰ ਮਹਾਰਾਜ ਕਹਿੰਦੇ ਚੌਪੀ ਸਾਹਿਬ 'ਚ ਕਿਰਪਾ ਦ੍ਰਿਸ਼ਟ ਤਨ ਜਾਹੀ ਨਿਹਰੋ, ਜਿਹਦੇ ਉੱਤੇ ਕਿਰਪਾ ਦ੍ਰਿਸ਼ਟੀ ਕਰਦਾ, ਤਾਂ ਕਿ ਤਾਪ ਤਨਕ ਮੋਹਰ। ਤਾਪ ਦਾ ਇੱਥੇ ਅਰਥ ਜਿਹੜਾ ਸਾਨੂੰ ਫੈਵਰ ਹੋ ਜਾਂਦਾ ਉਹ ਨਹੀਂ, ਇਹ ਤਾਪ ਦਾ ਅਰਥ ਹੈ ਸਿੰਸ, ਸਾਡੇ ਪਾਪ। ਸਾਨੂੰ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਨੇ, ਆਦ ਵਿਆਦ ਉਪਾਦ, ਸਾਰੇ ਤਾਪ, ਸਾਰੇ ਸਿੰਸ, ਸਾਰੀਆਂ ਸਾਡੀਆਂ ਪੇਨਸ ਜਿਹੜੀਆਂ ਨੇ ਖਤਮ ਹੋ ਜਾਂਦੀਆਂ ਨੇ, ਜਿਹਦੇ ਉੱਤੇ ਗੁਰੂ ਸਾਹਿਬ ਅਕਾਲ ਪੁਰਖ ਜੀ ਮਿਹਰ ਦੀ ਨਜ਼ਰ ਕਰਦੇ ਨੇ। ਜਿਹਦੇ ਪਾਪ ਖਤਮ ਹੋ ਜਾਣ, ਫਿਰ ਕੀ ਹੋਇਆ? ਹਾਂਜੀ, ਸਚਿਆਰ ਭਾਈ ਸਾਹਿਬ ਬੋਲਣ ਲੱਗੇ ਜੀ, ਅੱਧਾ ਹੀ ਬੋਲਿਆ, ਤੁਸੀਂ ਬੋਲਿਆ ਕਰੋ, ਕੋਈ ਗੱਲ ਨਹੀਂ। ਆਪਾਂ ਉਹਨੇ, ਮੈਂ ਕੱਲ੍ਹ ਵੀ ਕਿਹਾ ਸੀ, ਆਪਾਂ ਫੈਮਿਲੀ ਬੈਠੇ ਹਾਂ, ਫੈਮਿਲੀ ਹੈ। ਚਲੋ ਤੁਸੀਂ ਮੈਨੂੰ ਬੋਲਣ ਵਾਸਤੇ ਲਾ ਦਿੱਤਾ, ਇਹ ਤਾਂ ਤੁਹਾਡੀ ਵਡਿਆਈ ਹੈ, ਪਰ ਅਸੀਂ ਇੱਕ ਫੈਮਿਲੀ ਹਾਂ। ਸਾਡੇ ਪਿਤਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਿੱਚ ਹੀ ਨੇ,
साड़ी मां भी विच ही है, वो सानू वेखते सुनते ने ते करा भी सारा कुछ आपे ही रहे ने। महाराज कहते कृपा दृष्ट तन जाहे ने हर हो ताके ताप तनक मोहर। ये हो गई जी चौबी साहब चो गल। हुण गां चौबी साहब दे समाप्ति ते महाराज कहते सुनै गुंग जो याहे, ये भी फोटो नहीं विच होनी, सुनै गुंग जो याहे सुरसना पावई, सुनै मूढ़ चित लाए चतुरता आवई, दुख दर्द भौ निकट ना तिन नरके रह, हो जो या की एक बार चौबी हो गए। देखो जिदे जिन ना कोई दुख होवे, ना दर्द होवे, ना डर होवे, ना पाप होवे, वो फिर की होया जी सच्चा। कैसा दे तेरे मारे निशान दिता अलोकी। आओ जी फलाना संत ब्रह्म ज्ञानी, आओ जी फलाना संत ब्रह्म ज्ञानी। मैं तो कई बार सोचता भाई सिख नु गुरु गुरु गोबिंद सिंह महाराज ने जीवनी ऐसा दे दिता भाई जे सिख इमानदारी नाल गुरु गोबिंद सिंह दे दसे मार्ग ते चले ते इकला इकला सिख ही ब्रह्म ज्ञानी है। जे गुरु गोबिंद सिंह महाराज दे दसे मार्ग ते चले ते इकला इकला सिख पूर्ण ब्रह्म ज्ञानी है। संत कित लभण की लोड़ ही नहीं, संतां नाल भरिया पिया गुरु का खालसा, संतां ये सारे संत ही ने, संत सिपाही मारे ने बनाया। करो विचार, पर ये जिहड़ा ना इस पासे नूं अखवाउण दे नाल थोड़ी जी अंदर आ जांदी है हाँ मैं सुपर आ। इस करके गुरसिख अखवाउंदे नहीं, संकोच करदे आ, पर कईआं नूं बहुत वधी संगतां कहिंदियां, ओह है संगतां दी मर्जी। संगत जी हुण अगे आईए, हुण आ गई वारी आनंद साहब दी। नितनेम दा पता ना बहुत सारिआं नूं, तकरीबन सारिआं नूं पता नितनेम दा, जिहनूं नहीं पता चलो कल मैं दसना भी किनू नहीं। जपजी साहब जाप साहब सवैये चौबी आनंद साहब। हुण आपां आईए आनंद साहब दी, आनंद साहब विच सचार होने वास्ते सानू की डायरेक्शन मिलदियां ने। हुण देखो सच्चे पातशाह जी कहिंदे ने एक भरम भूले फिर है दह दिस, एक नाम लाग सवारे। आनंद साहब विचों अठवीं पौड़ी सारे पढ़ लो नाल नाल। देखो महाराज नाम विच ला के सवार दिंदे आ ते गुरप्रसादी मन भया निर्मल जिन्ना भाणा, भाणा की हुंदा उहदी कमांड उहदा आर्डर। ते असीं शुरू कित्थों कीता सी, नानक हुक्मै जे बुझै, उहदी कमांड नूं जिहड़ा समझ लवे। देखो ਸਾਡਾ ਸਾਨੂੰ ਸੱਚੇ ਪਾਤਸ਼ਾਹ ਜਿਹੜਾ ਨਿਤਨੇਮ ਦਿੱਤਾ ਸਾਨੂੰ ਸਚਿਆਰ ਬਣਾਉਂਦਾ ਸਚਿਆਰ। ਗੁਰੂ ਸਾਹਿਬ ਕਹਿੰਦੇ ਨੇ ਗੁਰੂ ਦੀ ਕਿਰਪਾ ਨਾਲ ਜਿਹਨਾਂ ਨੂੰ ਉਹਦਾ ਭਾਣਾ ਉਹਦੀ ਕਮਾਂਡ ਚੰਗੀ ਲੱਗਦੀ ਉਹ ਫਿਰ ਨਿਰਮਲ ਹੋ ਜਾਂਦੇ ਨੇ। ਤੇ ਇਸ ਤੋਂ ਅੱਗੇ ਚਲੋ ਜੀ ਸੱਚੇ ਪਾਤਸ਼ਾਹ ਫਿਰ ਸਾਨੂੰ ਇਹ ਕਹਿੰਦੇ ਮਨ ਧੋਵੋ ਸ਼ਬਦ ਲੱਗ। ਹੁਣ ਦੇਖੋ एक मारे दी होर विच पौड़ी आउंदी, वो शायद मैं नहीं इहदे विच फोटो कीती होनी, पवित्त होए सेजन जिनी हर ध्याया, हर ध्याया पवित्त होए गुरमुख जिनी ध्याया। अगे की आउंदा जी पवित्त माता पिता कुटुंब सहत स्यों पवित्त संगत सबाइया, संगत सबाइया भी जिन्ने संगत करन वाले ने पवित्र गुरु जीवन वाले गुरमुख की जिन्ने संगत करने वाले ने सारे पवित्र हो जाते। तुसी बाबा बिधी चंद जी का नाम सुने, भाई बिधी चंद जी का किनू किनू भाई बिधी चंद जी की साखी आती हथ खड़ा करो हाँ नहीं क्या बात है। भाई बिधी चंद जी ਜਿਹੜਾ ਮਹਾਰਾਜ ਦੇ ਘੋੜੇ ਲੈ ਕੇ ਆਇਆ ਸੀ ਉਹ ਕਾਜੀ ਨੇ ਖੋਲੇ ਸੀ ਨਾ, ਤੇ ਮਹਾਰਾਜ ਦੇ ਘੋੜੇ ਲੈ ਕੇ ਆਇਆ ਸੀ, ਹੁਣ ਤਾਂ ਚੇਤਾ ਆ ਗਿਆ। ਹੁਣ ਭਾਈ ਬਿਧੀ ਚੰਦ ਜੀ ਇਹਨਾਂ ਦਾ ਪਹਿਲਾ ਜੀਵਨ ਸਿੱਖ ਸੱਜਣ ਤੋਂ ਪਹਿਲਾ ਜੀਵਨ,
ਖਿਮਾ ਕਰਨਾ ਸਾਨੂੰ ਇਹ ਦੱਸਣਾ ਤਾਂ ਪੈਂਦਾ ਹੀ ਹੈ। ਪਰ ਹੁਣ ਭਾਈ ਬਿਧੀ ਚੰਦ ਜੀ ਬ੍ਰਹਮ ਗਿਆਨੀ, ਉਹਨਾਂ ਨੂੰ ਇੱਕ ਸਤਿਕਾਰ ਇੱਦਾਂ ਹੈ, ਆਪਣੀ ਮਰਜ਼ੀ ਨਾਲ ਇੱਕ ਸਾਧੂ ਨਾਲ ਉਹਨਾਂ ਨੇ ਵਚਨ ਕਰ ਦਿੱਤਾ ਸੀ ਸੁੰਦਰ ਸ਼ਾਹ ਨਾਲ, ਵੀ ਚੰਗਾ ਫਿਰ ਇਕੱਠੇ ਸਰੀਰ ਤਿਆਗਾਂਗੇ, ਤਿਆਗੇ ਵੀ ਇਕੱਠੇ ਰਹੋ ਵਿਚਾਰ। ਭਾਈ ਬਿਧੀ ਚੰਦ ਜੀ ਇਹ ਕੰਮ ਕਰਦੇ ਸੀ ਵੀ ਲੋਕਾਂ ਦੀਆਂ ਚੀਜ਼ਾਂ ਚੋਰੀ ਕਰਕੇ ਲਿਆਉਣੀਆਂ, ਰਾਤ ਨੂੰ ਜਾਣਾ ਚੋਰੀਆਂ ਕਰ ਲਿਆਉਣੀਆਂ। ਇੱਕ ਵਾਰੀ ਇਸ ਤਰ੍ਹਾਂ ਹੋਇਆ ਕਿ ਇਹਨਾਂ ਨੇ ਕਿਸੇ ਪਿੰਡ ਵਿੱਚੋਂ ਮੱਝਾਂ ਖੋਲੀਆਂ। ਮੱਝਾਂ ਤੁਹਾਨੂੰ ਪਤਾ, ਬਹੁਤਿਆਂ ਨੂੰ ਪਤਾ ਹੀ ਹੋਣਾ ਇੱਥੇ ਮੱਝਾਂ, ਉਹ ਗਾਵਾਂ ਦਾ ਤੇ ਬਹੁਤਿਆਂ ਨੂੰ ਪਤਾ ਹੈ। ਹੁਣ ਜਿੱਦਾਂ ਹਾਸੇ ਦੀ ਗੱਲ ਮੈਨੂੰ ਇੱਕ ਚੇਤੇ ਆ ਗਈ, ਭਾਈ ਇੰਡੀਆ ਨਾ ਕਿਸੇ ਦੇ ਆ ਬਾਹਰੋਂ ਗਏ ਸੀ ਬੱਚੇ, ਇੱਥੋਂ ਤੇ ਨਹੀਂ ਹੋਣੇ, ਤੁਹਾਨੂੰ ਤਾਂ ਬਹੁਤਾ ਹੀ ਪਤਾ, ਪਿਆ ਮੁੜ ਕੇ ਗੁੱਸਾ ਹੀ ਨਾ ਕਰ ਲਿਓ, ਫਿਰ ਵੀ ਤੁਹਾਡੇ ਕੋਲ ਆਉਣਾ। ਤੇ ਉਹ ਬੱਚੇ ਗਏ, ਉਹ ਬੱਚਿਆਂ ਨੂੰ ਬਜ਼ੁਰਗ ਪੁੱਛਦਾ ਵੀ ਤੁਸੀਂ ਮੱਝਾਂ ਦਾ ਦੁੱਧ ਪੀਂਦੇ ਕਿ ਗਾਂ ਦਾ, ਮੱਝ ਦਾ ਦੁੱਧ ਪੀਂਦੇ ਕਿ ਗਾਂ ਦਾ। ਉਹ ਬੱਚਾ ਕਹਿੰਦਾ ਬਾਪੂ ਨਾ ਮੱਝ ਦਾ ਨਾ ਗਾਂ ਦਾ, ਅਸੀਂ ਤੇ ਬੋਤਲਾਂ ਦਾ ਦੁੱਧ ਪੀਂਦੇ। ਇਸ ਤਰ੍ਹਾਂ ਕਈ ਵਾਰੀ ਹੋ ਜਾਂਦਾ। ਤੇ ਮੱਝਾਂ ਖੋਲੀਆਂ, ਬਿਧੀ ਚੰਦ ਨੇ, ਮਸ਼ਹੂਰ ਸੀ ਬਿਧੀ ਚੰਦ ਨੇ ਮੱਝਾਂ ਖੋਲੀਆਂ, ਮੱਝਾਂ ਖੋਲ ਕੇ ਅੱਗੇ ਲਾ ਲਈਆਂ ਤੇ ਪਿੱਛੋਂ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ। ਪਿੰਡ ਵਾਲੇ ਚੋਰ ਨੂੰ ਫੜਨ ਵਾਸਤੇ ਮੱਝਾਂ ਦੇ ਜਿਹੜੇ ਸਟੈਪਸ ਸੀ ਨਾ, ਉਹਨੂੰ ਖੁਰਾਕ ਖੋਜ ਕਹਿੰਦੇ ਲੱਭਣਾ, ਉਹ ਦੇਖ ਦੇਖ ਕੇ ਆ ਗਏ। ਤੇ ਅੱਗੇ ਇੱਕ ਪਿੰਡ ਦੇ ਬਾਹਰ ਬਾਹਰ ਗੁਰੂ ਕਾ ਸਿੱਖ ਭਾਈ ਅਦਲੀ ਜੀ, ਇਹ ਜਿਹੜਾ ਮਹਾਰਾਜ ਨੇ ਲਿਖਿਆ ਨਾ, ਭਿੰਡੀ ਰੈਨੜੀ ਹੈ ਚਮਕਣ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ, ਰਾਮ ਪਿਆਰੇ ਸਦਾ ਜਾਗੇ ਹਰ ਨਾਮ ਸਿਮਰੇ ਅਨਦਿਨੋ। ਭਾਈ ਬਿਧੀ ਚੰਦ ਜੀ ਮਹਾਰਾਜ ਦੇ ਪਿਆਰ ਚ ਵੱਡਾ ਅੰਮ੍ਰਿਤ ਵੇਲਾ। ਕਈ ਸਿੱਖ ਹੁਣ ਵੀ ਹੈਗੇ ਨੇ ਜਿਹੜੇ 12:30 ਵਜੇ ਰਾਤ ਨੂੰ ਹੀ ਆਰੰਭ ਕਰ ਦਿੰਦੇ ਨੇ, ਉਹ ਚੱਲ ਚੌਥੇ ਪਹਿਰ ਸਵਾ ਕੇ ਸੁਰਦੇ ਆਉਂ ਬਜਾਏ ਚਾਹ, ਚੌਥੇ ਪਹਿਰ ਅੰਮ੍ਰਿਤ ਵੇਲੇ ਦੀ ਗੱਲ ਹੈ। ਪਰ ਧਨ ਨੇ ਉਹ ਜਿਹੜੇ ਸਦਾ ਹੀ ਅੰਮ੍ਰਿਤ ਵੇਲੇ ਚ ਰਹਿੰਦੇ, ਜਿਹੜੇ ਸਦਾ ਹੀ ਅੰਮ੍ਰਿਤ ਵੇਲੇ ਚ ਰਹਿੰਦੇ। ਪਹਿਲੇ ਪਹਿਰ ਹੈ ਫੁਲਡਾ ਫਲ ਪੀ ਪੱਛਾ ਰਾਤ, ਜੋ ਜਾਗਣ ਲਹੰਸੇ ਸਾਈ ਕੰਨੋਂ ਦਾਤ। ਭਾਈ ਅਦਲੀ ਜੀ ਸਿਮਰਨ ਭਜਨ ਵਿੱਚ ਜੁੜੇ ਹੋਏ ਨੇ, ਇੱਕ ਛੱਪੜ ਦੇ ਕਿਨਾਰੇ ਪੌਂਡ ਛੱਪੜ ਉਹਦੇ ਕਿਨਾਰੇ ਬੈਠੇ ਨੇ, ਪਰਮੇਸ਼ਰ ਨਾਲ ਸੁਰਤੀ ਜੋੜੀ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਹਿਰਦੇ ਵਿੱਚ। ਤੇ ਇਹ ਜਿਹੜਾ ਬਿਧੀ ਚੰਦ ਹੈ ਇਹਨੇ ਮੱਝਾਂ ਖੋਲੀਆਂ ਹੋਈਆਂ ਤੇ ਵਾਹੋਦਾਹੀ ਇਹ ਆਪਣਾ ਬਚਾਅ ਕਰਦਾ, ਮੱਝਾਂ ਨੂੰ ਭਜਾਉਂਦਾ ਭਜਾਉਂਦਾ ਆ ਗਿਆ। ਇਹਨੇ ਦੇਖਿਆ ਵੀ ਹੁਣ ਜਿਹੜੇ ਮੈਨੂੰ ਫੜਨ ਵਾਲੇ ਨੇ ਉਹਨਾਂ ਦੀਆਂ ਆਵਾਜ਼ਾਂ ਆਉਣੀ ਸ਼ੁਰੂ ਹੋ ਗਈਆਂ, ਨੇੜੇ ਆ ਗਏ ਨੇ, ਤੇ ਮੇਰਾ ਬਚਾਅ ਨਹੀਂ ਹੋਣਾ ਆਪਣੇ ਆਪ ਨੂੰ ਐਸਕੇਪ ਕਰਨ ਵਾਸਤੇ ਤੇ ਮੱਝਾਂ ਨੂੰ ਵੀ ਬਚਾਉਣ ਵਾਸਤੇ। ਇਹਨੇ ਕੀ ਕੀਤਾ, ਮੱਝਾਂ ਪੌਂਡ ਵਿੱਚ ਵਾੜ ਦਿੱਤੀ, ਛੱਪੜ 'ਚ ਵਾੜ ਦਿੱਤੀ। ਤੇ ਜਿਵੇਂ ਭਾਈ ਅਦਲੀ ਜੀ ਬੈਠੇ ਨੇ ਨਾਲ ਹੋਰ ਗੁਰਸਿੱਖ ਬੈਠੇ ਸੀ ਅੰਮ੍ਰਿਤ ਵੇਲਾ ਕਰ ਰਹੇ ਸੀ, ਜਿਵੇਂ ਉਹ ਬੈਠੇ ਸੀ ਨਾ ਚਾਦਰ ਦੀ ਬੁੱਕਲ ਮਾਰ ਕੇ ਏਦਾਂ, ਇਹ ਬਿਧੀ ਚੰਦ ਵਿੱਚ ਜਾਂ ਥਾਂ ਲੱਭ ਕੇ ਉੱਥੇ ਬਹਿ ਗਿਆ। ਇਹਨੇ ਵੀ ਚਾਦਰ ਦੀ ਬੁੱਕਲ ਮਾਰ ਲਈ, ਹੁਣ ਇਹਨੇ ਕਿੱਥੋਂ ਨਾਮ ਜਪਣਾ ਸੀ। ਪਰ ਨਾਮ ਜਪਣ ਵਾਲਿਆਂ ਦੀਆਂ ਵਾਈਬ੍ਰੇਸ਼ਨਸ ਐਸੀਆਂ ਹੁੰਦੀਆਂ ਨੇ, ਇਹਨੂੰ ਅੰਦਰੋਂ ਡਰ ਆਉਣ ਲੱਗ ਪਿਆ, ਸੋਚਣ ਲੱਗ ਪਿਆ ਵੀ ਆਹ ਦੇਖੋ ਇਹ ਰੱਬ ਦੇ ਪਿਆਰੇ ਨਾਮ ਜਪ ਰਹੇ ਤੇ ਮੈਂ ਇਸ ਵੇਲੇ ਕਿਹੜਾ ਮਾੜਾ ਕਰਮ ਕਰਕੇ ਆਇਆ, ਕਿੱਡਾ ਮਾੜਾ ਕੰਮ ਕੀਤਾ ਹੈ। ਕਈ ਗੁਰਮੁਖ ਬੋਲ ਕੇ ਨਹੀਂ ਸਮਝਾਉਂਦੇ, ਉਹ ਤਾਂ ਉੱਦਾਂ ਹੀ ਸਮਝਾ ਜਾਂਦੇ ਨੇ। ਤੁਸੀਂ ਵੀ ਕਈ ਮਹਾਂਪੁਰਖਾਂ ਗੁਰਮੁਖਾਂ ਦੇ ਗੁਰਸਿੱਖਾਂ ਦੇ ਦਰਸ਼ਨ ਕੀਤੇ ਹੋਣਗੇ ਜਿਹੜੇ ਬਿਨਾਂ ਬੋਲਣ ਤੋਂ ਵੀ ਤੁਹਾਨੂੰ ਕਈ ਵਾਰੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਿਆਰ ਦੀ ਕੋਈ ਝਲਕ ਦਿਖਾ ਜਾਂਦੇ ਆ, ਤੁਸੀਂ ਤੁਰ ਪੈਂਦੇ ਹੋ। ਬਿਧੀ ਚੰਦ ਬੈਠਾ ਹੈ, ਇਹਨੂੰ ਪਕੜਨ ਵਾਸਤੇ ਬੰਦੇ ਆ ਗਏ, ਮੱਝਾਂ ਛੱਪੜ 'ਚ ਵੜੀਆਂ ਨੇ,
ਉਹ ਵਜਾ ਦੇ ਸਟੈਪਸ ਦੇਖਦੇ ਹੋਏ ਤੇ ਨਾਲ ਵਿਧੀ ਚੰਦ ਦੇ ਵੀ ਉੱਥੇ ਆ ਗਏ। ਆਣ ਕੇ ਜਦੋਂ ਦੇਖਿਆ ਵੀ ਇਹ ਤਾਂ ਕੋਈ ਨਾਮ ਜਪਣ ਵਾਲੇ ਬੈਠੇ, ਨਾਮ ਦੀ ਆਵਾਜ਼ ਆ ਰਹੀ ਹੈ ਤੇ ਪਤਾ ਸੀ ਵੀ ਇਸ ਇੱਧਰ ਇਸ ਇਲਾਕੇ ਚ ਭਾਈ ਅਦਰੀ ਜੀ ਰਹਿੰਦੇ ਨੇ। ਜਦੋਂ ਅੱਗੇ ਹੋਏ, ਅੱਗੇ ਹੋ ਕੇ ਥੋੜਾ ਸਮਾਂ ਉਡੀਕ ਕਰਕੇ ਭਾਈ ਅਦਲੀ ਜੀ ਦੇ ਅੱਗੇ ਹੋ ਕੇ ਕਹਿਣ ਲੱਗੇ, ਮਹਾਂਪੁਰਖੋ ਸਾਡੀਆਂ ਮੱਝਾਂ ਕਿਸੇ ਚੋਰ ਨੇ ਖੋਲ ਲਈਆਂ ਤੇ ਚੋਰ ਦਾ ਖੁਰਾ ਖੋਜ ਇੱਥੇ ਆਉਂਦਾ, ਉਹਦੇ ਸਟੈਪਸ ਮੱਝਾਂ ਦੇ ਸਟੈਪਸ ਇੱਧਰ ਨੂੰ ਆਉਂਦੇ ਨੇ ਤੇ ਸਾਨੂੰ ਦੱਸੋ ਭਾਈ ਉਹ ਚੋਰ ਜਿਹੜਾ ਹੈ ਉਹ ਇੱਥੇ ਹੈ। ਭਾਈ ਸਾਹਿਬ ਦੇ ਮੂੰਹੋਂ ਸੁਭਾਵਿਕ ਹੀ ਨਿਕਲਿਆ, ਭਾਈ ਸਾਹਿਬ ਵੈਸੇ ਹੀ ਬੋਲ ਪਏ, ਕਹਿੰਦੇ ਨਹੀਂ ਇੱਥੇ ਤੇ ਸਾਰੇ ਸੰਤ ਹੀ ਬੈਠੇ ਨੇ ਤੇ ਕੋਈ ਚੋਰ ਨਹੀਂ। ਗੁਰਮੁਖ ਦਾ ਬੋਲਣਾ ਵਿਅਰਥ ਨਹੀਂ ਜੇ ਜਾਂਦਾ, ਗੁਰਮੁਖ ਦਾ ਬੋਲਣਾ ਕਦੇ ਮੀਨਿੰਗਲੈਸ ਨਹੀਂ ਹੁੰਦਾ, ਕਦੇ ਯੂਜਲੈਸ ਨਹੀਂ ਹੁੰਦਾ। ਗੁਰਮੁਖ ਜੋ ਬੋਲਦੇ ਨੇ ਨਾ, ਮਹਾਰਾਜ ਦੀ ਬਾਣੀ ਕਹਿੰਦੀ ਭਗਤ ਮੁਖ ਹੈ ਤੇ ਬੋਲਦੇ ਸੇ ਵਚਨ ਹੋ ਬੰਦੇ। ਜੋ ਭਗਤ ਮੁਖ ਤੋਂ ਬੋਲਦੇ ਨਾ, ਮਹਾਰਾਜ ਭਗਤਾਂ ਦੇ ਪ੍ਰੋਮਿਸ ਨੂੰ ਪੂਰੇ ਕਰਦੇ ਹੋਈ ਨੇ। ਭਾਈ ਅਦਲੀ ਜੀ ਕਹਿੰਦੇ ਇੱਥੇ ਤਾਂ ਸਾਰੇ ਸੰਤ ਹੀ ਨੇ, ਚੋਰ ਤਾਂ ਕੋਈ ਨਹੀਂ ਬੈਠਾ। ਕਹਿੰਦੇ ਜੀ ਇੱਧਰ ਨੂੰ ਹੀ ਮੱਝਾਂ ਦੇ ਸਟੈਪ ਆਉਂਦੇ। ਭਾਈ ਸਾਹਿਬ ਕਹਿੰਦੇ ਵੀ ਦੇਖ ਲਓ, ਉਹ ਇੱਕ ਨੇ ਦੇਖਿਆ ਵੀ ਉਹ ਛੱਪੜ 'ਚ ਮੱਝਾਂ ਵੜੀਆਂ ਨੇ। ਕਹਿੰਦੇ ਜੀ ਉਹ ਵੜੀਆਂ ਨੇ ਮੱਝਾਂ। ਭਾਈ ਅਦਲੀ ਜੀ ਕਹਿੰਦੇ ਕੱਢ ਲਓ ਆਪਣੀਆਂ ਪਛਾਣ ਕੇ ਲੈ ਜਾਓ। ਗੁਰਮੁਖੋ ਐਡੀ ਕਲਾ ਵਰਤੀ ਪਰਮੇਸ਼ਰ ਦੀ, ਮੱਝਾਂ ਬੇਪਛਾਣ ਹੋ ਗਈਆਂ, ਰਿਕੋਗਨਾਈਜ਼ ਨਹੀਂ ਕਰ ਸਕੇ ਕਿ ਸਾਡੀਆਂ ਮੱਝਾਂ ਕਿਹੜੀਆਂ। ਜਦੋਂ ਇੰਨਾ ਕੁਛ ਹੋ ਗਿਆ, ਉਹਨਾਂ ਪਿੰਡ ਵਾਲੇ ਨੇ ਭਾਈ ਅਦਲੀ ਜੀ ਨੂੰ ਨਮਸਕਾਰ ਕੀਤੀ, ਕਹਿੰਦੇ ਭਾਈ ਸਾਹਿਬ ਅਸੀਂ ਭੁੱਲ ਗਏ ਇੱਥੇ ਕੋਈ ਚੋਰ ਨਹੀਂ ਹੈ। ਚਲੇ ਗਏ ਵਾਪਸ, ਉਹ ਤਾਂ ਵਾਪਸ ਚਲੇ ਗਏ ਤੇ ਵਿਧੀ ਚੰਦ ਜੀ ਉੱਠੇ, ਉੱਠ ਕੇ ਭਾਈ ਅਦਲੀ ਜੀ ਨੂੰ ਮੱਥਾ ਟੇਕਿਆ, ਕਹਿੰਦੇ ਮਹਾਂਪੁਰਖ ਅੱਜ ਤੁਸੀਂ ਬਚਾ ਲਿਆ, ਮੈਂ ਚੋਰ ਹਾਂ, ਮੈਂ ਉਹਨਾਂ ਦੀਆਂ ਮੱਝਾਂ ਖੋਲੀਆਂ ਸੀ, ਤੁਸੀਂ ਐਸਾ ਕੌਤਕ ਕੀਤਾ ਉਹ ਮੱਝਾਂ ਨਹੀਂ ਪਛਾਣ ਸਕੇ, ਮੈਨੂੰ ਵੀ ਨਹੀਂ ਪਛਾਣ ਸਕੇ, ਕਿਰਪਾ ਕਰੋ ਜਿਸ ਤਰ੍ਹਾਂ ਦੇ ਤੁਸੀਂ ਹੋ ਉਸ ਤਰ੍ਹਾਂ ਦਾ ਮੈਨੂੰ ਬਣਾ ਲਓ। ਆ ਜਿਹੜਾ ਨਾਮ ਤੁਸੀਂ ਜਪਦੇ ਹੋ ਇਹ ਮੈਨੂੰ ਵੀ ਦੇ ਦਿਓ। ਮਹਾਂਪੁਰਖ ਭਾਈ ਅਦਲੀ ਜੀ ਕਹਿੰਦੇ ਗੁਰਮੁਖਾ, ਇਹ ਜਿਹੜੇ ਮਹਾਂਪੁਰਖ ਹੁੰਦੇ ਨੇ ਇਹਨਾਂ ਦੀ ਬੋਲੀ ਬੜੀ ਪਿਆਰੀ ਹੁੰਦੀ ਹੈ, ਇਹ ਪਤਾ ਨਹੀਂ ਕਿਹਨੂੰ ਗੁਰਮੁਖ ਕਹਿ ਦੇਣ। ਕਹਿੰਦੇ ਗੁਰਮੁਖਾ ਜੇ ਤੂੰ ਅੱਜ ਤੋਂ ਬਾਅਦ ਚੋਰੀਆਂ ਛੱਡ ਦੇਵੇਂ, ਮਾੜੇ ਕਰਮ ਛੱਡ ਦੇਵੇਂ, ਪ੍ਰੋਮਿਸ ਕਰੇ ਕਿ ਮੈਂ ਅੱਜ ਤੋਂ ਬਾਅਦ ਕੋਈ ਮਾੜਾ ਕਰਮ ਨਹੀਂ ਕਰਾਂਗਾ, ਤਾਂ ਮੈਂ ਤੈਨੂੰ ਸਤਿਗੁਰਾਂ ਦੇ ਚਰਨਾਂ ਵਿੱਚ ਲੈ ਚੱਲਦਾ, ਗੁਰੂ ਅਰਜਨ ਦੇਵ ਜੀ ਮਹਾਰਾਜੇ ਬਖਸ਼ਿਸ਼ ਕਰ ਸਕਦੇ ਨੇ। ਉਹ ਭਾਈ ਅਦਲੀ ਜੀ ਦੀ ਕੁਛ ਮਿੰਟ ਸੰਗਤ ਉਸ ਵਿਧੀ ਚੰਦ ਨੂੰ ਹੋਈ, ਗੁਰੂ ਅਰਜਨ ਦੇਵ ਜੀ ਦੇ ਚਰਨਾਂ 'ਚ ਆਇਆ, ਨਾਮਦਾਨ ਲਿਆ ਤੇ ਸ਼ਬਦ ਦੀ ਇੰਨੀ ਕਮਾਈ ਕੀਤੀ ਕਿ ਟਰੁੱਥਫੁੱਲ ਹੋ ਗਿਆ। ਸ਼ਬਦ ਦੀ ਕਮਾਈ ਕੀਤੀ, ਟਰੁੱਥਫੁੱਲ ਹੋ ਗਿਆ। ਇੱਕ ਦਿਨ ਐਸਾ ਆਇਆ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਵਿਧੀ ਚੰਦ ਸ਼ੀਨਾ ਗੁਰੂ ਕਾ ਸੀਨਾ। ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਵਿਧੀ ਚੰਦ ਤੂੰ ਮੇਰਾ ਹਾਰਟ ਹੈ, ਤੂੰ ਮੇਰਾ ਦਿਲ ਹੈ। ਕਿੱਡੀ ਵੱਡੀ ਗੱਲ ਹੈ। ਬਚਨ ਸ਼ੁਰੂ ਕੀਤਾ ਸੀ ਪਵਿੱਤਰ ਸੰਗਤ ਸਵਾਈਆ, ਗੁਰਮੁਖਾਂ ਦੀ ਸੰਗਤ ਵਿੱਚ ਮਿਲ ਕੇ ਨਾਮ ਜਪਣ ਦੇ ਨਾਲ ਸਚਿਆਰ ਹੋਈਦਾ ਹੈ। ਹੁਣ ਦੇਖੋ ਜੀ ਅੱਗੋਂ ਹੁਣ ਬਚਨ ਆ ਗਿਆ, ਆਪਾਂ ਅਨੰਦ ਸਾਹਿਬ ਤੱਕ ਪਹੁੰਚੇ ਸੀ, ਹੁਣ ਆਪਾਂ ਰਹਿਰਾ ਸਾਹਿਬ ਵੱਲ ਆ ਜੀ। 12 ਵਜੇ ਤੋਂ ਬਾਅਦ ਸਮਾਂ ਹੋ ਹੀ ਗਿਆ ਤੇ ਹੁਣ ਰਹਿਰਾ ਸਾਹਿਬ ਵਿੱਚ ਦੇਖੋ ਇਹਦੇ ਵਿੱਚੋਂ ਮੈਂ ਇੱਕੋ ਹੀ ਸ਼ਬਦ ਦੀ ਐਗਜ਼ਾਮਪਲ ਆਪ ਜੀ ਨੂੰ ਦੇਣੀ। ਵਾਰ ਵਾਰ ਬੇਨਤੀ ਮੈਂ ਇਸ ਕਰਕੇ ਨਿਤਨੇਮ ਵਿੱਚੋਂ ਐਗਜ਼ਾਮਪਲ ਸਾਹਿਬ ਜੀ ਨੂੰ ਦੇ ਰਿਹਾ ਤੇ ਤੁਹਾਨੂੰ ਕੈਂਪ ਸਦਾ ਯਾਦ ਰਹੇ।
महाराज कहते भई प्राप्त मानुख देहोरिया गोविंद मिलन की है तेरी बरिया अगे जी अवर काज तेरा कितना ना काम फिर मिल सार संगत भज केवल ना। और देखो जो नाम जपांगे ओदिया वाइब्रेशंस नाम दिया सानू पवित्र करनगियां सानू प्योर कर देनगियां जो असी प्योर हो गए फिर ही फिर की होए की बन गए फिर जी सचियार सचियार सिख नू महाराज अपनी गोद च बिठाउंदे आ कूड़ियार कूड़ियारी जाय रले सचियार सिख बैठे सतगुर पास। ये तुसी पढ़ लिया होना जन्म बिरथा जात रंग माया का ये ध्यान रखना भाई। हुण अगो आ जाओ जी 16 जदों आपां 16 पढ़दे हां मैं कल बच्चियां नू बेनती कीती सी मैं अज सारी संगत नू दस देना रविंद्र नाथ टैगोर इंडिया का स्कॉलर होया बहुत वड्डा और संत वर्गा इहदा जीवन सी संत वर्गा जीवन इहदे जीवन दीआं मैं दो गल्लां सुनाउणियां ने मैं राती बच्चियां नाल शेयर कीतीआं सी। पहली जिहड़ी मैनूं चेते आई वह गुरबाणी बारे दूजी है केसां बारे जे मैनूं करदे करदे भुल गया चेता करा दे। रविंद्र नाथ टैगोर नूं किसी ने पुछिया कि तुसी हिंदुस्तान दा इंडिया दा राष्ट्रीय गीत लिखे नैशनल एंथम लिखे बड़े सियाने हो तुसी इन्ने इत्थे कविता लिखण वाले ने पर तुहाडी ही कविता पसंद आई तुहाडी कविता नूं नैशनल एंथम वजो गवर्नमेंट ने एक्सैप्ट किया है जनता ने एक्सैप्ट किया है जे इन फ्यूचर तुहानूं कोई ये कहे कि तुसीं इंटरनेशनल एंथम लिखो ये तो हिंदुस्तान का ना नैशनल एंथम जे कोई तुहानूं सारे ये कहे भी सारे वर्ल्ड का तुसीं इहो जे एंथम लिखो इंटरनेशनल एंथम तो तुसीं लिख सकते हो एक क्वेश्चन सी उत्ते तुसीं इंटरनेशनल एंथम लिख सकते हो तो रविंद्र नाथ टैगोर ने एक उहदा आंसर दिता। मैं हुण आगरे कैंप विच सी उह सिंह दा मैनूं नाम तां भुल गया बड़े प्यारे सी सिंह भाई साहब जी कानपुर तों कैंप दे विच उह मेन कोआर्डीनेटर सीगे ते उह कहिंदे वी रविंद्र नाथ टैगोर ने इस क्वेश्चन का आंसर यह दिता कहिंदे कि मैनूं इंटरनेशनल एंथम लिखण की लोड़ नहीं किसी होर कवि नूं इंटरनेशनल एंथम लिखण की लोड़ नहीं क्योंकि गुरु नानक साहब जी इंटरनेशनल एंथम पहलों ही लिख गए पहलों लिख गए। वह कहिंदा वी किहड़ा इंटरनेशनल एंथम महाराज लिखे वह कहिंदा गुरु नानक साहब जी ने सारी दुनिया का एक गीत लिखिया उन्हें गीत भाषा वरती असीं तां नहीं वरतदे पर सानू दसण वास्ते कहना ही पैना कहते सारी दुनिया का एक सांझा गीत लिख दिता है वह है गगन में थाल रामचंद दीपक बने तारका मंडल जनक मोती। अज जदों तुसीं 16 पढ़ना ना इन्ना हौली हौली गगन में थाल चेता आवे क्या ये थाल है परमेश्वर का रामचंद दीपक बने तारिका मंडल जनक मोती धूप मना लो पवन चवरो करे सगल बन राए फूलंत ज्योति कैसी आरती होए पवखंडना तेरी आरती अनहता शब्द वाजंत पेरी। मेरे वीरों भैनों बच्चों बच्चियों एक्सपीरियंस करके देखो अपनी लाइफ इस तरह इस शब्द को इस तरह पढ़ के देखो तुसी एक दिन फील करोगे कि परमेश्वर की आरती तुसी आप कर रहे सच जाने हो। गुरु ग्रंथ साहब जी महाराज ते प्राउड करके कहना एक दिन तुहानू ब्रह्मांड विचों ओ भेरियां ओ आवाजां ओ परमेश्वर की उस्तति दे गीत अपने आप सुनगे जे तुसी बाणी दे नाल जुड़ जाओगे।
16 भी ਉਹ ਕਈ ਗੁਰਸਿੱਖ ਚਲੋ ਮਹਾਰਾਜ ਸੱਚੇ ਪਾਤਸ਼ਾਹ ਜਾਨਣ ਨੂੰ ਉਹ ਭਲੇ ਹੀ ਨੇ ਸਾਡੇ ਨੂੰ ਸਾਰੇ ਹੀ ਚੰਗੇ ਨੇ ਕੋਈ ਮਾੜਾ ਨਹੀਂ ਪਰ ਕਈ ਕੀ ਕਰਦੇ 16 ਪੜੇਗਾ ਜੀ ਚਲੋ ਜੀ ਸੋਨ ਇਹ ਕੀ ਬਾਤ ਹੈ ਇਸ ਤਰ੍ਹਾਂ ਨਹੀਂ ਬਾਣੀ ਵਿਚਾਰ ਕੇ ਪੜ੍ਹੀ ਸਾਰੀ ਬਾਣੀ ਜਦੋਂ ਪੜਾਂਗੇ ਤਾਂ ਫਿਰ ਪਤਾ ਲੱਗੇਗਾ ਹੁਣ ਦੇਖੋ ਜੀ 16 ਚ ਮਹਾਰਾਜ ਸਚਿਆਰ ਹੋਣ ਵਾਸਤੇ ਕਹਿੰਦੇ ਕਰੋ ਬੇਨੰਤੀ ਸੁਣੋ ਮੇਰੇ ਮੀਤਾ ਸੰਤ ਟਹਿਲ ਕੀ ਵੇਲਾ ਇਹਾਂ ਖਾਟ ਚਲੋ ਹਰ ਲਾਹ ਆਗੇ ਵਸਨ ਸਹੇਲਾ ਫਿਰ ਮਹਾਰਾਜ ਕਹਿੰਦੇ ਔਦਕ ਠਹਿਰ ਦਿਨ ਸਰੈਣ ਹਾਰੇ ਮਨ ਗੁਰ ਮਿਲ ਸਾਜ ਸਵਾਰੇ ਗੁਰ ਮਿਲ ਦਾ ਮਤਲਬ ਗੁਰੂ ਵਿੱਚ ਮਰਜ ਹੋ ਜਾਣਾ ਹੁਣ ਜਿਹੜਾ ਜੀ ਗੁਰੂ ਵਿੱਚ ਮਰਜ ਹੋ ਗਿਆ ਉਹ ਫਿਰ ਕੀ ਬਣਿਆ ਜੀ ਸਚਿਆਰ ਜੇ ਕੋ ਬੁੱਝੇ ਸਚਿਆਰ ਬਣ ਗਿਆ ਮਹਾਰਾਜ ਕਹਿੰਦੇ ਨਾਨਕ ਹੁਕਮੈ ਜੇ ਬੁੱਝੇ ਤਾਂ ਹਮੈ ਕਹਿ ਨਾ ਕੋਈ ਹੁਣ ਇੱਕ ਮੈਂ ਤੁਹਾਨੂੰ ਲਾਸਟ ਵਿੱਚ ਟਾਈਮ ਤਾਂ ਮੈਨੂੰ ਲੱਗਦਾ ਮੇਰਾ ਹੋ ਚੁੱਕਿਆ ਚਲੋ ਫਿਰ ਦੋ ਚੀਜ਼ਾਂ ਸੁਣਾਉਂ ਪਤਾ ਕੀ ਹੈ ਇਹ ਮਹਾਰਾਜ ਦੇ ਹੁਕਮ ਦੀ ਖੇਡ ਹੈ ਹੁਣ ਦੇਖੋ ਮੈਂ ਪੰਜਾਬੀ ਬਹੁਤੀ ਬੋਲ ਰਿਹਾ ਤੁਸੀਂ ਅੰਗਰੇਜ਼ੀ ਬਹੁਤੀ ਬੋਲਣ ਵਾਲੇ ਪਰ ਕਿੰਨਾ ਪਿਆਰ ਤੁਸੀਂ ਦਿਖਾਇਆ ਕਿੰਨੇ ਪਿਆਰ ਨਾਲ ਤੁਸੀਂ ਬੈਠੇ ਹੋ ਸੱਚ ਜਾਣਿਓ ਜੇ ਅੱਜ ਕੋਈ ਲਫ਼ਜ਼ ਤੁਹਾਨੂੰ ਨਹੀਂ ਨਾ ਸਮਝ ਆਇਆ ਜੇ ਨਹੀਂ ਨਾ ਸਮਝ ਆਇਆ ਯਕੀਨ ਰੱਖਿਓ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਿਓ ਤੁਹਾਨੂੰ ਮਹਾਰਾਜ ਤੁਹਾਡੇ ਡ੍ਰੀਮ ਚਾਣ ਕੇ ਸਮਝਾ ਦੇਣਗੇ ਨਹੀਂ ਤਾਂ ਵੈਸੇ ਹੀ ਤੁਹਾਡੇ ਅੰਦਰੋਂ ਵਿਚਾਰ ਆ ਜਾਏਗਾ ਗੁਰੂ ਨਾਨਕ ਸਾਹਿਬ ਕਿਤੇ ਦੂਰ ਥੋੜੇ ਗਏ ਆ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ ਸਾਡੇ ਵਿੱਚ ਹੀ ਨੇ ਸਭਾ ਘੱਟ ਰਾਮ ਬੋਲੇ ਪਰ ਵਿਸ਼ਵਾਸ ਕਰਨ ਦੀ ਲੋੜ ਹੈ ਜਿਹੜਾ ਬਲੀਵ ਕਰੇ ਉਹਦੇ ਵਾਸਤੇ ਸਾਰਾ ਕੁਝ ਹੈ ਹੁਣ ਦੇਖੋ ਮਨੁੱਖ ਦਾ ਜੀਵਨ ਕੈਸਾ ਵੀ ਹੋਵੇ ਪਰ ਜਦੋਂ ਗੁਰੂ ਨੂੰ ਮਿਲ ਜਾਂਦਾ ਨਾ ਉਹ ਸਚਿਆਰ ਹੋ ਜਾਂਦਾ ਆਨੰਦਪੁਰ ਦੇ ਨੇੜੇ ਕਹਿਲੂਰ ਰਿਆਸਤ ਦਾ ਰਾਜਾ ਸੀ ਭੀਮ ਛੰਦ ਪਹਾੜੀ ਰਾਜੇ ਤੁਸੀਂ ਨਾਂ ਸੁਣਿਆ ਹੋਣਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਤਿਹਾਸ ਵਿੱਚ 22 ਧਾਰ ਦੇ ਰਾਜੇ ਜਿਨ੍ਹਾਂ ਨੂੰ ਕਹਿੰਦੇ ਇਹ 22 ਛੋਟੀ ਛੋਟੀਆਂ ਇਹਨਾਂ ਦੀਆਂ ਰਿਆਸਤਾਂ ਸੀ ਸਟੇਟਸ ਇੱਕ ਸਟੇਟ ਕਲੂਰ ਦਾ ਰਾਜਾ ਭੀਮ ਛੰਦ ਉਹਦਾ ਇੱਕ ਸੀ ਵਜ਼ੀਰ ਮਨਿਸਟਰ ਉਹਦਾ ਤੇ ਮਨਿਸਟਰ ਕੀ ਸੀ ਜਿਹਨੂੰ CID ਮਨਿਸਟਰ ਕਹਿ ਲਓ ਸੂਈਆ ਹੁਣ ਮੈਨੂੰ ਅੰਗਰੇਜ਼ੀ 'ਚ ਸੂਈਆ ਕਹਿਣਾ ਨਹੀਂ ਆਉਣਾ ਜਿਹੜਾ ਕਿਸੇ ਦੀ ਸੀਕ੍ਰੇਸੀ ਲੈ ਕੇ ਲੀਕ ਆਊਟ ਕਰੇ ਹੈਂ ਮੈਨੂੰ ਫਿਰ ਨਹੀਂ ਕਹਿਣਾ ਆਉਣਾ ਤੁਸੀਂ ਆਪੇ ਹੀ ਸਮਝ ਲਿਓ ਜਿਹੜਾ ਕਿਸੇ ਦੀ ਸੀਕ੍ਰੇਸੀ ਆਹ ਤੂੰ ਕਹਿ ਸਪਾਈ ਆ ਗਿਆ ਸਾਰਿਆਂ ਨੂੰ ਸੰਗਤ ਜੀ ਉਹ ਜਿਹੜਾ ਸੂਈਆ ਸੀ ਨਾ ਉਹ ਕੀ ਕਰਦਾ ਸੀ ਗੁਰੂ ਸਾਹਿਬ ਦੇ ਦਰਬਾਰ ਦੀਆਂ ਸੀਕ੍ਰੇਸੀ ਜਿੰਨੀਆਂ ਹੁੰਦੀਆਂ ਸੀ ਨਾ ਉਹ ਸਾਰੀਆਂ ਲੀਕ ਆਊਟ ਕਰਦਾ ਸੀ ਗੁਰੂ ਸਾਹਿਬ ਦੇ ਦਰਬਾਰ 'ਚ ਆਣ ਕੇ ਇੱਥੋਂ ਭੇਤ ਲੈ ਕੇ ਬਾਹਰ ਜਾ ਕੇ ਭੀਮ ਚੰਦ ਨੂੰ ਹੋਰ ਰਾਜਿਆਂ ਨੂੰ ਗੁਰੂ ਘਰ ਦੇ ਵਿਰੋਧੀਆਂ ਨੂੰ ਦੱਸਦਾ ਸੀ ਤੇ ਗੁਰੂ ਘਰ ਵਾਸਤੇ ਟ੍ਰਬਲ ਪੈਦਾ ਕਰਦਾ ਸੀ ਪਰ ਉਹਨੂੰ ਇੱਕ ਔਗਣ ਸੀ ਉਹਦੇ 'ਚ ਇੱਕ ਮਾੜੀ ਗੱਲ ਸੀ ਵੀ ਸ਼ਰਾਬ ਬੜੀ ਪੀਂਦਾ ਸੀ ਇੰਨੀ ਸ਼ਰਾਬ ਪੀਂਦਾ ਸੀ ਸ਼ਰਾਬ ਪੀ ਕੇ ਘਰ ਵਾਲੀ ਨੂੰ ਵੀ ਗਾਲਾਂ ਕੱਢਣੀਆਂ ਬੱਚਿਆਂ ਨੂੰ ਵੀ ਗਾਲਾਂ ਕੱਢਣੀਆਂ ਇੱਕ ਦਿਨ ਕੀ ਹੋਇਆ ਵੀ ਸ਼ਰਾਬ ਪੀ ਕੇ ਇੰਨਾ ਕੁ ਘਰ 'ਚ ਉਹਨੇ ਜ਼ਿਆਦਾ ਝਗੜਾ ਕੀਤਾ ਇੰਨੀ ਫਾਈਟ ਕੀਤੀ ਵੀ ਘਰ ਵਾਲੀ ਨੇ ਕਿਹਾ ਵੀ ਤੂੰ ਨਿਕਲ ਜਾ ਕਰੋ ਕਿਸੇ ਬੱਚੇ ਨੇ ਵੀ ਨਹੀਂ ਰੋਕਿਆ ਚੱਲ ਦਫਾ ਹੋ ਜਾ ਘਰੋਂ ਜਦੋਂ ਘਰੋਂ ਨਿਕਲਿਆ ਤੇ ਸ਼ਰਾਬ ਦੇ ਨਸ਼ੇ ਵਿੱਚ ਦਰਿਆ 'ਚ ਡਿੱਗ ਪਿਆ ਸਤਲੁਜ ਦਰਿਆ ਵਿੱਚ ਡਿੱਗ ਪਿਆ ਤੇ ਦਰਿਆ ਦੇ ਪਾਣੀ ਵਿੱਚ ਰੁੜ ਗਿਆ ਪਾਣੀ ਰੋੜ ਕੇ ਲੈ ਗਿਆ ਉਹਨੂੰ ਉਹਦੇ ਕਿਸੇ ਪੁੱਤ ਨੇ ਨਹੀਂ ਬਚਾਇਆ ਘਰ ਵਾਲੀ ਨੇ ਨਹੀਂ ਬਚਾਇਆ ਕਿਸੇ ਨੇ ਕਿਤੇ ਮਰਨ ਦਿਓ ਇਹ ਸਾਨੂੰ ਤੰਗ ਕਰਦਾ ਸੀ ਰੁੜਦਾ ਆ ਰਿਹਾ
ਤੇ ਕਲਗੀਧਰ ਪਾਤਸ਼ਾਹ ਜੀ ਆਪਣੀ ਮੌਜ ਵਿੱਚ ਸਵੇਰ ਵੇਲੇ ਦਰਿਆ ਦੇ ਕਿਨਾਰੇ ਕਿਨਾਰੇ ਸੈਰ ਕਰ ਰਹੇ ਆਪਣੀ ਮੌਜ ਵਿੱਚ। ਸੇਵਾਦਾਰ ਕੁਝ ਦੂਰ ਖੜੇ ਨੇ, ਭਾਈ ਸਾਹਿਬ ਡਾਕਟਰ ਵੀਰ ਸਿੰਘ ਜੀ ਨੇ, ਇਹ ਸਾਖੀ ਬੜੇ ਪਿਆਰ ਨਾਲ ਵਿਸਥਾਰ ਨਾਲ ਕਲਗੀਧਰ ਚਮਤਕਾਰ ਵਿੱਚ ਲਿਖੀ। ਕਹਿੰਦੇ ਨੇ ਕਲਗੀਧਰ ਜੀ ਦੇ ਜਦੋਂ ਨੇੜੇ ਆਇਆ ਨਾ, ਉਹ ਰੁੜਦਾ ਹੋਇਆ ਬੇਹੋਸ਼ ਹੋ ਗਿਆ ਤੇ ਗੁਰੂ ਸਾਹਿਬ ਨੇ ਆਪ ਛਾਲ ਮਾਰ ਕੇ ਉਹਨੂੰ ਪਾਣੀ ਚੋਂ ਕੱਢ ਲਿਆ। ਪਾਣੀ ਚੋਂ ਕੱਢ ਕੇ ਉਹਨੂੰ ਕੰਢੇ ਤੇ ਲੰਮਾ ਪਾਤਾ। ਉਹਨੇ ਜਿਹੜਾ ਉਹਨੂੰ ਸੇਵਾਦਾਰ ਪਹੁੰਚ ਗਏ, ਸੇਵਾਦਾਰਾਂ ਨੇ ਉਹਦੇ ਪੇਟ ਵਿੱਚ ਉਹਨੂੰ ਮੂਧਾ ਪਾ ਕੇ ਢਿੱਡ ਪਰਨੇ ਪਾ ਕੇ, ਤੇ ਪੁਰਾਣੇ ਲੋਕ ਕਰਦੇ ਸੀ ਜਿਹੜਾ ਘੜਾ ਹੁੰਦਾ ਨਾ ਪੋਇੰਟ, ਉਹ ਢਿੱਡ ਦੇ ਥੱਲੇ ਰੱਖ ਲੈਣਾ, ਉਹ ਕਰਕੇ ਪਾਣੀ ਸਾਰਾ ਬਾਹਰ ਆ ਜਾਂਦਾ ਸੀ। ਉਹਦੇ ਪੇਟ ਚੋਂ ਸਾਰਾ ਪਾਣੀ ਬਾਹਰ ਆ ਗਿਆ, ਬੇਹੋਸ਼ ਸੀ, ਕੁਝ ਨਸ਼ਾ ਸ਼ਰਾਬ ਦਾ, ਕੁਝ ਵੈਸੇ ਬੇਹੋਸ਼। ਸਿੱਖ ਉਹਨੂੰ ਚੁੱਕ ਕੇ ਅਨੰਦਪੁਰ ਸਾਹਿਬ ਆਪਣੀ ਰਿਹਾਇਸ਼ 'ਤੇ ਲੈ ਗਏ। ਗੁਰੂ ਸਾਹਿਬ ਦੇ ਕਹਿਣ ਅਨੁਸਾਰ ਉਹਦਾ ਇਲਾਜ ਕੀਤਾ। ਉਹ ਜਦੋਂ ਹੋਸ਼ ਵਿੱਚ ਆਇਆ ਨਾ, ਜਦੋਂ ਹੋਸ਼ ਵਿੱਚ ਆਇਆ ਤਾਂ ਸਾਰੇ ਪਾਸੇ ਸਿੱਖਾਂ ਨੂੰ ਵੇਖ ਕੇ ਡਰ ਗਿਆ। ਇੱਕਦਮ ਉਹਦਾ ਰੰਗ ਜਿਹੜਾ ਸੀ ਨਾ, ਉਹ ਪੀਲਾ ਹੋ ਗਿਆ, ਘਬਰਾ ਗਿਆ, ਬਹੁਤ ਪੈਨਿਕ ਹੋ ਗਿਆ। ਕਦੇ ਕਦੇ ਮੇਰੀ ਜਿੱਥੇ ਬੋਰੀ ਆਉਂਦੀ ਮੈਨੂੰ, ਤੇ ਸੰਗਤ ਜੀ ਜਦੋਂ ਬਹੁਤ ਘਬਰਾਇਆ ਤੇ ਸਿੱਖਾਂ ਨੇ ਮਹਾਰਾਜ ਨੂੰ ਦੱਸਿਆ ਵੀ ਮਹਾਰਾਜ ਨੂੰ ਹੋਸ਼ ਆ ਗਈ ਹੈ, ਘਬਰਾਇਆ ਬਹੁਤ ਹੈ। ਗੁਰੂ ਸਾਹਿਬ ਕਹਿੰਦੇ ਚੰਗਾ। ਗੁਰੂ ਸਾਹਿਬ ਆਪ ਗਏ, ਜਦੋਂ ਦੇਖਿਆ ਗੁਰੂ ਸਾਹਿਬ ਨੂੰ ਦੇਖਦੇ ਆ ਸਾਰਾ ਕੰਬਲ ਲੱਗ ਗਿਆ। ਮਹਾਰਾਜ ਕਹਿੰਦੇ ਵੀ ਭਾਈ ਪ੍ਰੇਮੀਆ ਖੰਭਦਾ ਕਿਉਂ ਹੈ, ਜਾਣਦੇ ਤਾਂ ਸੀ ਮਹਾਰਾਜ ਸਾਰਾ ਕੁਛ। ਕਹਿੰਦੇ ਭਾਈ ਪ੍ਰੇਮੀਆ ਖੰਭਦਾ ਕਿਉਂ ਹੈ, ਚੁੱਪ। ਮਹਾਰਾਜ ਨੇ ਜਦੋਂ ਦੂਜੀ ਤੀਜੀ ਵਾਰੀ ਪੁੱਛਿਆ, ਕਹਿੰਦੇ ਜੀ ਮੈਂ ਕੀ ਦੱਸਾਂ ਤੁਹਾਨੂੰ, ਜੇ ਮੈਂ ਤੁਹਾਨੂੰ ਦੱਸਿਆ ਤੁਸੀਂ ਮੈਨੂੰ ਮਾਰ ਦੇਣਾ। ਗੁਰੂ ਸਾਹਿਬ ਕਹਿੰਦੇ ਜੇ ਤੈਨੂੰ ਮਾਰਨਾ ਹੁੰਦਾ ਤੈਨੂੰ ਡੁੱਬਦੇ ਨੂੰ ਕੱਢ ਕੇ ਕਿਉਂ ਲਿਆਉਂਦੇ। ਆਹ ਸਵੇਰੇ ਹੁਕਮਨਾਮੇ 'ਚ ਸੁਣਿਆ ਸੀ ਨਾ, ਜੇ ਕੋ ਡੁੱਬੇ ਫਿਰ ਹੋਵੇ ਸਾਰ, ਜਿਹਦੀ ਸਾਰ ਉਹ ਲੈ ਲਵੇ, ਜਿਹਦੀ ਖਬਰ ਉਹ ਲੈ ਲਵੇ, ਉਹ ਡੁੱਬ ਨਹੀਂ ਸਕਦਾ। ਮਹਾਰਾਜ ਕਹਿੰਦੇ ਜੇ ਤੈਨੂੰ ਮਾਰਨਾ ਹੁੰਦਾ ਤੈਨੂੰ ਪਾਣੀ 'ਚੋਂ ਕੱਢ ਕੇ ਨਹੀਂ ਸੀ ਲਿਆਉਣਾ। ਫਿਰ ਮਹਾਰਾਜ ਨੇ ਕਿਹਾ ਤੂੰ ਦੱਸ, ਨਿਡਰ ਹੋ ਕੇ ਦੱਸ ਕੀ ਗੱਲ ਹੈ। ਉਹਨੇ ਦੱਸਿਆ ਜੀ ਮੈਂ ਤੁਹਾਡੇ ਦਰਬਾਰ ਦੀ ਸਾਰੀ ਸੀਕਰੇਸੀ ਜਾ ਕੇ ਲੀਕ ਆਊਟ ਕਰਦਾ ਰਿਹਾ। ਮੈਂ ਕੈਲੂਰ ਦੇ ਰਾਜੇ ਦਾ ਸੂਈਆ ਤੇ ਮਹਾਰਾਜ ਆਹ ਗੱਲ ਸੀ, ਮੈਂ ਸ਼ਰਾਬ ਬੜੀ ਪੀਂਦਾ ਸੀ, ਘਰਦਿਆਂ ਨੇ ਸਮਝ ਲਓ ਵੀ ਮੈਨੂੰ ਰੋੜ ਦਿੱਤਾ, ਰੋੜੇ ਨੂੰ ਬਚਾਇਆ ਨਹੀਂ ਸਮਝ ਲਓ, ਉਹਨਾਂ ਹੀ ਰੋੜ ਦਿੱਤਾ। ਤੇ ਮਹਾਰਾਜ ਤੁਹਾਡੇ ਸਿੱਖ ਮੈਨੂੰ ਕੱਢ ਲਿਆਏ ਨੇ, ਉਹਨੂੰ ਨਹੀਂ ਸੀ ਪਤਾ ਵੀ ਮਹਾਰਾਜ ਕੱਢ ਕੇ ਲਿਆਏ। ਤੇ ਮਹਾਰਾਜ ਹੁਣ ਤਾਂ ਅੱਗੇ ਤਾਂ ਆਸ ਸੀ ਵੀ ਮੈਂ ਬਚ ਜਾਂਦਾ, ਵਿੱਚ ਮੈਨੂੰ ਕੋਈ ਹੋਰ ਕੱਢਦਾ, ਤੁਹਾਡੇ ਸਿੱਖਾਂ ਨੇ ਕੱਢਿਆ ਤੁਹਾਡੇ ਸਾਹਮਣੇ ਆ ਮਹਾਰਾਜ, ਮੈਂ ਤੁਹਾਡੇ ਘਰ ਦਾ ਭੇਜ ਦਿੰਦਾ ਰਿਹਾ, ਤੁਸੀਂ ਤਾਂ ਮੈਨੂੰ ਮਾਰ ਦੇਣਾ। ਮਹਾਰਾਜ ਕਹਿੰਦੇ ਨਹੀਂ, ਜੇ ਇਸ ਘਰ ਵਿੱਚ ਜੀਵਨ ਮਿਲਦਾ ਹੈ, ਗੁਰੂ ਘਰ ਵਿੱਚੋਂ ਜੀਵਨ ਮਿਲਦਾ ਹੈ, ਇੱਥੇ ਮੁਰਦਿਆਂ ਨੂੰ ਵੀ ਜੀਵਨ ਮਿਲਦਾ ਹੈ, ਤੂੰ ਘਬਰਾ ਨਾ। ਉਹਦਾ ਇਲਾਜ ਕੀਤਾ, ਜਦੋਂ ਠੀਕ ਹੋ ਗਿਆ ਗੁਰੂ ਸਾਹਿਬ ਨੇ ਕਿਹਾ ਵੀ ਭਾਈ ਹੁਣ ਤੇਰੀ ਮਰਜ਼ੀ ਹੈ, ਜੇ ਤੂੰ ਵਾਪਸ ਜਾਣਾ ਆਪਣੇ ਰਾਜੇ ਕੋਲ ਜਾ ਸਕਦੇ। ਉਹ ਕਹਿੰਦਾ ਜੀ ਮੈਂ ਜਦੋਂ ਤੁਹਾਡੇ ਇੱਥੋਂ ਦਰਬਾਰ 'ਚੋਂ ਬਾਹਰ ਨਿਕਲਾਂਗਾ, ਅਨੰਦਪੁਰ ਸਾਹਿਬ 'ਚੋਂ ਬਾਹਰ ਨਿਕਲਾਂਗਾ, ਕੋਈ ਹੋਰ ਸਿੱਖ ਮੈਨੂੰ ਮਾਰ ਦੇਗਾ, ਪਤਾ ਤਾਂ ਲੱਗ ਹੀ ਜਾਣ। ਮਹਾਰਾਜ ਕਹਿੰਦੇ ਨੇ ਐਸਾ ਨਹੀਂ ਹੁੰਦਾ, ਸਾਡੇ ਸਿੱਖ ਤੈਨੂੰ ਤੇਰੇ ਰਾਜੇ ਦੀ ਤੇਰੀ ਸਟੇਟ ਦੇ ਬਾਰਡਰ ਤੱਕ ਛੱਡ ਕੇ ਆਉਣਗੇ। ਉਸ ਦੇ ਉੱਪਰ ਇੰਨਾ ਅਸਰ ਪਿਆ, ਉਹਦੇ ਮਨ 'ਤੇ ਇੰਨਾ ਗੁਰੂ ਸਾਹਿਬ ਦੇ ਬਚਨਾਂ ਦਾ ਇਫੈਕਟ ਹੋਇਆ, ਉਹ ਸੋਚਣ ਲੱਗ ਪਿਆ ਮੇਰੀ ਘਰਵਾਲੀ ਨੇ ਮੈਨੂੰ ਨਹੀਂ ਬਚਾਇਆ, ਮੇਰੇ ਪੁੱਤਾਂ ਨੇ ਮੈਨੂੰ ਨਹੀਂ ਬਚਾਇਆ, ਮੇਰੀ ਸ਼ਰਾਬ ਨੇ ਮੈਨੂੰ ਰੋੜ ਦਿੱਤਾ, ਮੇਰੀ ਰਿਆਸਤ ਦੇ ਕਿਸੇ ਬੰਦੇ ਨੇ ਮੈਨੂੰ ਕੱਢਿਆ ਨਹੀਂ, ਇਹਨਾਂ ਨੇ ਕੱਢ ਕੇ ਮੇਰੀ ਸੇਵਾ ਕੀਤੀ, ਮੈਨੂੰ ਬਚਾਇਆ। ਗੁਰੂ ਸਾਹਿਬ ਨੂੰ ਕਹਿਣ ਲੱਗਾ ਮਹਾਰਾਜ ਉਹਨਾਂ ਵਾਸਤੇ ਤਾਂ ਮੈਂ ਮਰ ਗਿਆ, ਆਪਣੇ ਘਰ ਵਾਲਿਆਂ ਵਾਸਤੇ ਤਾਂ ਮੈਂ ਮਰਿਆ ਹੋਇਆ, ਤੁਸੀਂ ਮੈਨੂੰ ਜਿਉਂਦਾ ਕਰ ਦਿੱਤਾ, ਹੁਣ ਕਿਰਪਾ ਕਰੋ ਮੈਂ ਅਨੰਦਪੁਰ ਛੱਡ ਕੇ ਕਿਤੇ ਨਹੀਂ ਜਾਣਾ, ਮੈਂ ਹੁਣ ਤੁਹਾਡਾ ਦਰ ਛੱਡ ਕੇ ਕਿਤੇ ਨਹੀਂ ਜਾਵਾਂਗਾ। ਮਹਾਰਾਜ ਕਹਿੰਦੇ ਠੀਕ ਹੈ ਭਾਈ, ਗੁਰੂ ਘਰ 'ਚ ਕਿਸੇ ਨੂੰ ਨਾਂ ਨਹੀਂ ਹੈ। ਸੰਗਤ ਜੀ ਉਹ ਸੇਵਾ ਕਰਨ ਲੱਗ ਪਏ, ਮਹਾਰਾਜ ਕਿਹਾ ਸੇਵਾ ਕਰੇਗਾ, ਸੇਵਾ ਕਰਨ ਲੱਗ ਪਿਆ, ਕੀਰਤਨ ਸੁਣਦਾ ਹੈ, ਮਨ ਨਿਰਮਲ ਹੋਣਾ ਸ਼ੁਰੂ ਹੋ ਗਿਆ। ਤੇ ਇੱਕ ਦਿਨ ਮਹਾਰਾਜ ਦੇ ਸਾਹਮਣੇ ਹੱਥ ਜੋੜ ਕੇ ਖੜ ਗਿਆ, ਕਹਿੰਦਾ ਸੱਚੇ ਪਾਤਸ਼ਾਹ ਮੈਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾ ਦਿਓ।
महाराज का एक वचन है ना, गुण गावत तेरी उतरस मैं, सुनदिया नहीं उतर जाती। महाराज ने उन्होंने अमृत छकाया, फिर उन्हें शब्द की इन्नी कमाई की, नाम की इन्नी कमाई की, संगत जी गुरु घर विच रुड़दा होया एक शराबी आ गया। महाराज ने कढ लिया, गुरु घर विच आ गया, अमृतधारी सिंह सज गया। अमृतधारी सिंह सज के नाम बाणी की कमाई की, जदों कलगीधर पातशाह ने आनंदपुर त्यागया है ना, चमकौर का युद्ध होया ते ओ सिंह शहीद होया, उस सिंह ने शहीदी पाई, उहदा नाम भाई साहब ने गजराज सिंह दसिया। महाराज देखो नाम कैसा रखिया, हाथियां दा राजा गजराज सिंह। संगत जी जिहड़ा गुरु घर आ जांदा ना, उहदे अंदर सच भर जांदा, जिहदे अंदर सच भर जाए उह फिर की बन जांदा। हुण मेरे ख्याल समाप्ति कर दी है, जिहड़ा मेरा थोड़ा जिहा रह गया वह कल नूं आपां करांगे। वाह, हाँ जी, मैं कीर्तनी कीर्तन बारे कुछ कहना ते कीर्तनी बारे। और मेरे कोल सीगा ये सचार होने वास्ते जिहड़ा कुमारी ने होर सानू फार्मूला दसिया सी ना, करुणा मैत्री मुदता अपेक्षा। जे कल मेरा टाइम होया ते फिर मैं भाई साहब जी कृपा करके चिता करा दो, मैं ये टॉपिक जिहड़े ने ना इन्हां नूं संगत विच बेनती करांगा। कीर्तनिया ते कीर्तन, कीर्तन मैं जिवें सवेरे बेनती की सी सारे सिखो कीर्तन। चलो हुण आपणा समां इदां दा सी, हुण आपणे कोल बहुता टाइम नहीं सी, फिर कदे समां बणिया ते तुसीं अपने वाजे सारे कट्ठे लैके आ जाओ, तुहानूं सारयां नूं कट्ठियां नूं कीर्तन सिखाउणा। संगत जी कीर्तनिया नाल गुरु साहब किन्ना प्यार करदे ने। भाई मरदाना जी की एक साखी मैं आम संगत विच सुनाया करदा, आप जी नूं भी सुनाउणा। गुरु नानक साहब आसाम के जंगलों विच इंडिया विच उधर विचर रहे सी, ते भाई मरदाना जी नूं भुख लगी, कहिंदा महाराज मैनू भुख लगी है, प्रशादा छकाओ कुछ छकाओ। महाराज कहिंदे थोड़ा समा वेट कर लो, वेट की, कहिंदा महाराज भुख होर ज्यादा लग गई छकाओ। महाराज कहिंदे होर वेट करो, कहिंदा नहीं जी ज्यादा भुख लग गई। महाराज का महाराज दिना मरदाना मरदाना जिहड़ा सी ना महाराज नाल प्यार बहुत करदा सी, जिदा प्यो पुत कर लेंदे ना, भरा भरा कर लेंदे, इदा प्यार करदा सी महाराज नाल। कहिंदा नहीं जी मैं तो छकाओ छेती छकाओ। महाराज कहते थोड़े जे वेट तो कर लो, जिदा बंदा जो खाना ना मिले ना वीकनेस आ जाती है। भाई मरदाना जी ने फील किया वीकनेस आ गई, कहिंदा महाराज गुरु नानक साहब प्रशादा छका दे नहीं तो मैं मर जाना, मैं मर जावगा। तो कहिंदा जे मैं गया ना मर ते किसी ने नहीं यह कहना भाई तलवंडी का जमया बलिया, तलवंडी च बॉर्न होए से ना भाई मरदाना जी। भाई मरदाना के फादर का नाम से बदरा जी। भाई साहब कहते कि गुरु नानक साहब जे मैं गया ना मर, मेरे प्रशादा ना मिलया, मैं मर गया, कोई नहीं कहेगा कि तलवंडी के रहने वाला मरासी मर गया, कोई नहीं कहेगा बदरे का पुत मर गया, सारे यो कह गुरु नानक साहब का कीर्तनिया भुखा मर गया। देखो प्यार की गल है ना, सारे यो कह गुरु नानक का कीर्तनिया भुखा मर गया। गुरु नानक साहब महाराज सच्चे पातशाह ने उठ के उन्होंने जफी च लिया, उन्हें अपनी गलवकड़ी च लिया, गलवकड़ी च ला के उसके मूंह वाल वेख के, ते महाराज बड़े प्यार विराग नाल उन्हें कहते मरदानिया तू सानू साडी आत्मा का भोजन छकाउणा कीर्तन, तू सानू आत्मा का भोजन छका के रजाउणा है, सानू कीर्तन सुनाउणा है। मरदानिया
ਅਸੀਂ ਆਪਣੇ ਕੀਰਤਨੀਆਂ ਨੂੰ ਕਦੇ ਭੁੱਖਾ ਨਹੀਂ ਮਰਨ ਦੇਵਾਂਗੇ। ਮਹਾਰਾਜ ਨੇ ਵਚਨ ਕੀਤਾ ਮਰਦਾਨਿਆਂ, ਜਿਹੜਾ ਵੀ ਸਾਨੂੰ ਕੀਰਤਨ ਸੁਣਾਏਗਾ ਉਸ ਕੀਰਤਨੀਆਂ ਨੂੰ ਅਸੀਂ ਕੋਈ ਭੁੱਖ ਨਹੀਂ ਰਹਿਣ ਦੇਵਾਂਗੇ, ਕਦੇ ਭੁੱਖਾ ਨਹੀਂ ਰਹਿਣ ਦੇਵਾਂਗੇ। ਕੀਰਤਨੀਆਂ ਹੋਏ ਗੁਰੂ ਕਾ, ਠੀਕ ਆ ਗੁਰਦੁਆਰੇ 'ਚ ਕਮੇਟੀਆਂ ਹੁੰਦੀਆਂ ਨੇ, ਕੀਰਤਨੀਆਂ ਕਮੇਟੀ ਦਾ ਕੀਰਤਨੀਆਂ ਨਾ ਹੋਵੇ, ਕੀਰਤਨੀਆਂ ਡਾਲਰਾਂ ਦਾ ਕੀਰਤਨੀਆਂ ਨਾ ਹੋਵੇ, ਕੀਰਤਨੀਆਂ ਲੋਕਾਂ ਦੀ ਵਾਹਵਾ ਦਾ ਕੀਰਤਨੀਆਂ ਨਾ ਹੋਵੇ, ਕੀਰਤਨੀਆਂ ਆਪਣੀ ਹਉਮੈ ਦਾ ਕੀਰਤਨੀਆਂ ਨਾ ਹੋਵੇ, ਕੀਰਤਨੀਆਂ ਗੁਰੂ ਨਾਨਕ ਸਾਹਿਬ ਦਾ ਹੋਵੇ। ਤੇ ਜੇ ਭੁੱਖਾ ਮਰ ਜਾਏ, ਸੂਰਜ ਤਾਂ ਵੈਸਟ ਵਿੱਚੋਂ ਚੜ ਸਕਦਾ ਪਰ ਕੀਰਤਨੀਆਂ ਗੁਰੂ ਨਾਨਕ ਦਾ ਕੀਰਤਨੀਆਂ ਕਦੇ ਭੁੱਖਾ ਨਹੀਂ ਮਰ ਸਕਦਾ। ਇਹ 100% ਬਿਲੀਵ ਕਰਨਾ ਹੈ, ਗੁਰੂ ਨਾਨਕ ਦੇ ਕੀਰਤਨੀਆਂ ਨੂੰ ਕਦੇ ਕੋਈ ਤੋੜ ਨਹੀਂ ਰਹਿੰਦੀ, ਕਦੇ ਕੋਈ ਤੋੜ ਨਹੀਂ ਰਹਿੰਦੀ, ਕਦੇ ਕੋਈ ਲੋਸ ਨਹੀਂ ਹੁੰਦਾ। ਮੇਰੇ ਪਿਆਰੇ ਵੀਰੋ ਭੈਣੋ, ਬੱਚਿਓ ਬੱਚੀਓ, ਬਜ਼ੁਰਗੋ ਮੁਤਾਬੋ, ਮੈਂ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿਹਨੇ ਆਪਣੇ ਜੀਵਨ ਵਿੱਚ ਕਦੇ ਘਾਟਾ ਨਹੀਂ ਖਾਣਾ ਨਾ, ਬੱਚਿਓ ਜੇ ਤੁਸੀਂ ਐਜੂਕੇਸ਼ਨ ਵਿੱਚ ਹਰ ਵਾਰੀ ਸਕਸੈਸ ਹੋਣਾ ਚਾਹੁੰਦੇ ਹੋ, ਜੇ ਤੁਸੀਂ ਵਧੀਆ ਨੌਕਰੀਆਂ ਚਾਹੁੰਦੇ ਹੋ, ਜੇ ਤੁਸੀਂ ਵਧੀਆ ਹੈਲਥ ਚਾਹੁੰਦੇ ਹੋ, ਜੇ ਤੁਸੀਂ ਇਹ ਚਾਹੁੰਦੇ ਹੋ ਕਿ ਸਾਰੇ ਪਾਸੇ ਤੁਹਾਡੀ ਰਿਸਪੈਕਟ ਹੋਵੇ, ਜੇ ਤੁਸੀਂ ਇਹ ਚਾਹੁੰਦੇ ਹੋ ਕਿ ਤੁਹਾਡੇ ਪੇਰੈਂਟਸ ਵੀ ਤੁਹਾਨੂੰ ਚੰਗਾ ਪਿਆਰ ਕਰਨ, ਜੇ ਤੁਸੀਂ ਇਹ ਚਾਹੁੰਦੇ ਹੋ ਕਿ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ, ਪਿਤਾ ਜੀ, ਮਾਤਾ ਸਾਹਿਬ ਕੌਰ ਜੀ, ਗੁਰੂ ਨਾਨਕ ਨਿਰੰਕਾਰੀ ਸਾਡੇ ਗੁਰੂ ਜੀ ਸਾਨੂੰ ਪਿਆਰ ਕਰਨ, ਤਾਂ ਰੋਜ਼ ਇੱਕ ਸ਼ਬਦ ਗੁਰੂ ਨਾਨਕ ਨੂੰ ਜ਼ਰੂਰ ਸੁਣਾਇਆ ਕਰ। ਜਿਹੜਾ ਗੁਰੂ ਨਾਨਕ ਜੀ ਨੂੰ ਰੋਜ਼ ਕੀਰਤਨ ਸੁਣਾਉਂਦਾ ਹੈ, ਇਹ ਮਤ ਸਮਝੀਏ ਵੀ ਪਤਾ ਨਹੀਂ ਗੁਰੂ ਨਾਨਕ ਸਾਹਿਬ ਕਿੱਥੇ ਹੈ, ਨਾ ਨਾ ਨਾ, ਇਸ ਤਰ੍ਹਾਂ ਨਹੀਂ ਸੋਚਣਾ। ਗੁਰੂ ਨਾਨਕ ਸਾਹਿਬ ਤਾਂ ਹਰ ਸਿੱਖ ਦੇ ਨਾਲ ਨੇ, ਗੁਰੂ ਨਾਨਕ ਸਾਹਿਬ ਦੇ ਕਰੋੜਾਂ ਅਰਬਾਂ ਸਰੂਪ ਇੱਕੋ ਜਿਹੇ ਵੀ ਹੋ ਸਕਦੇ ਨੇ, ਹੈਗੇ ਨੇ। ਜਿੱਥੇ ਵੀ ਯਾਦ ਕਰੋ, ਜੈ ਜਾਈਏ ਤੈ ਨਾਲ ਮੇਰਾ ਸਵਾਮੀ, ਉਹ ਸਾਡੇ ਨਾਲ ਹੀ ਹੈ, ਪਰ ਕੰਮ ਸਾਡੇ ਨੇ ਨਾ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਉਹ ਨੇੜੇ ਦੂਰ ਨਹੀਂ ਹੁੰਦਾ, ਅਸੀਂ ਦੂਰ ਜਾਂ ਨੇੜੇ ਹੋ ਜਾਂਦੇ ਹਾਂ। ਭਾਈ ਗੁਰੂ ਨਾਨਕ ਸਾਹਿਬ ਨੂੰ ਕੀਰਤਨ ਸੁਣਾਇਆ ਕਰੋ, ਜੇ ਸਾਜ ਨਹੀਂ ਵਜਾਉਣੇ ਹੁੰਦੇ ਤਾਂ ਵੀ ਸੁਣਾਇਆ ਕਰੋ, ਠੀਕ ਆ। ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਸੀ, ਹੁਣ ਦੇਖੋ ਜੇ ਸਾਜ ਨਾ ਵੀ ਹੋਣ ਕੀਰਤਨ ਤਾਂ ਵੀ ਹੋ ਸਕਦਾ ਨਾ। ਆਪਾਂ ਏਦਾਂ ਹੀ ਸਿੱਧੀਆਂ ਚੋਟੀਆਂ ਦੀ ਧਾਰਨਾ ਚ ਪਾ ਹੀ ਲੈਂਦੇ, ਫਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੋਮਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਬਾਦਸ਼ਾਹ ਸਭ ਵਸ ਕਰ ਦੀਨ, ਅੰਮ੍ਰਿਤ ਨਾਮ ਮਹਾਰਸ ਪੀਨ, ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ, ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਖਰੀ ਪ੍ਰਭ। ਭਾਈ ਸਾਹਿਬ ਰਣਜੀਤ ਸਿੰਘ ਜੀ ਜਦੋਂ ਕਿਤੇ ਰੰਗ ਚ ਆਉਂਦੇ ਸੀ ਨਾ ਸੰਗਤ ਵਿੱਚ, ਕੜੇ ਵਜਾਉਂਦੇ ਹੁੰਦੇ ਸੀ, ਕੜੇ। ਭਗਤ ਨਾਮਦੇਵ ਜੀ ਨੂੰ ਇੱਕ ਵਾਰੀ ਮਹਾਰਾਜ ਨੇ ਬੜਾ ਡਰਾਉਣਾ ਸਰੂਪ ਦਿਖਾਇਆ ਆਪਣਾ, ਭਗਤ ਜੀ ਖੜਤਾਲਾਂ ਵਜਾ ਕੇ ਕੀਰਤਨ ਕਰਦੇ ਪਏ ਸੀ, ਖੜਤਾਲਾਂ ਵਜਾ ਕੇ ਨਾਮਦੇਵ ਜੀ। ਪਰਮੇਸ਼ਰ ਆਇਆ ਭਗਤਾਂ ਨਾਲ, ਮਹਾਰਾਜ ਕਲੋਲ ਕਰਦੇ, ਚੋਜ ਕਰਦੇ, ਉਹਨਾਂ ਦੀ ਇਗਜ਼ਾਮ ਤਾਂ ਭਗਤਾਂ ਦਾ ਕਦੇ ਕਦੇ ਲੈਂਦੇ, ਪਰ ਉਹ ਵੀ ਉਹਨਾਂ ਨੂੰ ਜਿਹੜਾ ਨਾ ਉਹਨਾਂ ਦਾ ਲੈਵਲ ਅਪ ਕਰਨ ਵਾਸਤੇ ਇਗਜ਼ਾਮ ਲੈਂਦੇ, ਭਗਤਾਂ ਨੂੰ ਥੱਲੇ ਸੁੱਟਣ ਵਾਸਤੇ ਨਹੀਂ। ਇਗਜ਼ਾਮ ਨਹੀਂ ਸੀ, ਪਿਆਰ ਸੀ। ਪਰਮੇਸ਼ਰ ਆਏ, ਐਸਾ ਸਰੂਪ ਬਣਾਇਆ, ਦੇਖਿਆ ਵੀ ਨਾਮਦੇਵ ਜਿਹੜਾ ਨਾ ਉਹ ਛੈਣੇ ਖੜਤਾਲਾਂ, ਜਿੱਦਾਂ ਹੁਣ ਆਪਾਂ ਕੀਰਤਨ ਜਿਹੜੀ ਖੜਤਾਲਾਂ ਵੱਜਦੀਆਂ ਨੇ ਏਦਾਂ ਦੀਆਂ, ਤੇ ਖੜਤਾਲਾਂ ਵਜਾ ਵਜਾ ਕੇ ਕੀਰਤਨ ਕਰ ਰਿਹਾ, ਖੜਤਾਲਾਂ ਖੋਹੀਆਂ ਕਿਤੇ, ਲਿਆ ਇੱਧਰ ਖੜਤਾਲਾਂ ਖੋਹ ਲਈਆਂ, ਉਹ ਕਿੱਧਰ
ਕਹਿੰਦਾ ਮਾਰੇ ਮੈਂ ਤਾਂ ਕੀਰਤਨ ਕਰਨਾ। ਜਦੋਂ ਇੰਨੀ ਗੱਲ ਕੀਤੀ ਤੇ ਚੁੱਕ ਕੇ ਖੂਹ 'ਚ ਸੁੱਟ ਦਿੱਤਾ। ਖੂਹ 'ਚ ਪਾਣੀ ਸੁੱਕਾ ਹੋਇਆ ਸੀ, ਪੁਰਾਣੇ ਖੂਹ ਕਈ ਅਜੇ ਵੀ ਸੁੱਕੇ ਮਿਲ ਜਾਂਦੇ ਨੇ, ਹੁਣ ਤਾਂ ਸ਼ਾਇਦ ਇੰਡੀਆ 'ਚ ਕਿਤੇ ਕਿਤੇ ਹੋਣੇ। ਸੁੱਕੇ ਖੂਹ 'ਚ ਸੁੱਟ ਦਿੱਤਾ, ਖੜਤਾਲਾਂ ਖੋਲੀਆਂ ਸੀ ਤੇ ਜਦੋਂ ਭਗਤ ਜੀ ਡਿੱਗੇ, ਭਗਤ ਜੀ ਨੇ ਖੜਾਵਾਂ ਪਾਈਆਂ ਹੋਈਆਂ ਸੀ, ਖੜਾਵਾਂ ਲਾ ਲਈਆਂ, ਉਹ ਲੱਤ ਥੋੜ੍ਹੀਆਂ ਆਪੇ ਵੀ ਲੱਥੀਆਂ, ਇੱਕ ਅੱਧੀ ਜਿਹੜੀ ਅੜੀ ਸੀ ਉਹ ਲਾ ਕੇ ਖੜਤਾਲਾਂ ਵਜਾ ਕੇ, ਹੁਣ ਖੜਤਾਲਾਂ ਕਾਹਦੀਆਂ, ਖੜਾਵਾਂ ਦੀਆਂ, ਖੜਾਵਾਂ ਵਜਾ ਵਜਾ ਕੇ ਕੀਰਤਨ ਕੀਤਾ ਨਾਮਦੇਵ ਜੀ ਨੇ। ਜਿਹੜਾ ਸ਼ਬਦ ਉਹ ਖੂਹ ਵਿੱਚ ਉਚਾਰਨ ਕੀਤਾ ਨਾ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹੈ। ਆਓ ਕਲੰਦਰ ਕੇਸਵਾ ਕਰ ਅਬਦਾਲੀ ਪੇਸਵਾ। ਤੁਸੀਂ ਕੀਰਤਨ ਕਰਿਆ ਕਰੋ, ਚਾਹੇ ਸਾਜ ਨਾ ਵੀ ਹੋਣ, ਸਾਜ ਸਿੱਖੋ। ਪਹਿਲੇ ਤਾਂ ਤੁਹਾਡੇ ਜੋਗੇ ਕਹਿਣਗੇ ਆਪ ਤੇ ਹਾਰਮੋਨੀਅਮ ਵਜਾ ਵਜਾ ਕੀਰਤਨ ਕਰਦੇ, ਸਾਨੂੰ ਕਹਿੰਦੇ ਉਹ ਤੈਅ ਕਰੀ ਜਾਓ। ਸਾਜ ਵੀ ਸਿੱਖੋ, ਰਾਗ ਵੀ ਸਿੱਖੋ, ਪਰ ਜਿੰਨਾ ਚਿਰ ਤੱਕ ਅਜੇ ਆਪ ਜੀ ਨੇ ਨਹੀਂ ਸਿੱਖੇ, ਅੱਜ ਤੋਂ ਆਪਣਾ ਅਸੂਲ ਬਣਾਓ, ਕੀਰਤਨ ਜ਼ਰੂਰ ਕਰੋ। ਅਤੇ ਦੂਸਰੀ ਬੇਨਤੀ ਭਾਈ ਗੁਰਮੁਖੋ, ਜਿਹੜਾ ਮੈਂ ਭਾਈ ਸਾਹਿਬ ਤੀਰਥ ਸਿੰਘ ਜੀ ਨੂੰ ਬੇਨਤੀ ਕੀਤੀ ਸੀ, ਇਹਨਾਂ ਨੇ ਆਪਣੇ ਹਿਸਾਬ ਨਾਲ ਮੈਨੂੰ ਸੁਝਾਅ ਦਿੱਤਾ ਸੀ, ਮੈਂ ਇਹਨਾਂ ਨੂੰ ਬੇਨਤੀ ਕੀਤੀ ਵੀ ਆਸਾ ਦੀ ਵਾਰ ਆਪਾਂ ਪੂਰੀ ਕਰਨੀ, ਰੋਜ਼ ਪੂਰੀ ਕਰਨੀ। ਹੁਣ ਦੇਖੋ ਕਲਗੀਧਰ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਛੱਡਿਆ ਅਤੇ ਸਰਸਾ ਨਦੀ ਦੇ ਇੱਕ ਕਿਨਾਰੇ ਭਿਆਨਕ ਜੰਗ ਹੋ ਰਹੀ ਹੈ ਅਤੇ ਦੂਸਰੇ ਪਾਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਕੀਰਤਨ ਕਰ ਰਹੇ ਨੇ ਆਸਾ ਕੀ ਵਾਰ ਦਾ। ਏਡੀ ਵੱਡੀ ਗੱਲ ਹੈ। ਸੋ ਹੁਣ ਆਪਾਂ ਆਪਣਾ ਸਵਿੱਚ ਆਫ ਕਰ ਲਈਏ ਮੈਨੂੰ ਲੱਗਦਾ, ਅਤੇ ਸਾਧ ਸਿੰਘ ਜੀ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ, ਹੋਰ ਗੱਲਾਂ ਬਾਤਾਂ ਕਿਸੇ ਨੇ ਕਰਨੀਆਂ ਹੁਣ ਤਾਂ ਜੇ ਡੇਢ ਕੁ ਦਿਨ ਤੁਹਾਡੇ ਕੋਲ ਰਹੀਆਂ ਸੀ। ਅਤੇ ਪਿਆਰਿਓ ਬੇਨਤੀ ਇਹ ਹੈ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆਪ ਹੀ ਸਾਰੇ ਬੇਨਤੀਆਂ ਕਰੀਆ ਕਰੀਏ। ਸੱਚੇ ਪਾਤਸ਼ਾਹ ਮਿਹਰ ਕਰੋ, ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੱਜ ਗਏ ਬੁਲਾਵੇ ਸੋ ਨਿਹਾਲ।